डॉक्टर झोने की जिवें आप गल करते हैं, सब तो पहला इंपोर्टेंट ये गल आती है झोने तो बासमती दे विच आपां किहड़े किहड़े जिहड़े आपां मुख तौर पर जिहड़े कीटनाशक यूज करते हैं वरतों च लिया तो वरतों लियाउण दे लई आपां कारण की है वो बारे तुसीं जिक्र करो, उस तों बाद मैं डॉक्टर मनदीप कोल जाना जी। हाँ बिल्कुल डॉक्टर अनिल जी जी, ये एक बहुत ही महत्वपूर्ण गल की है कि किसान वीर जिहड़े कीटनाशक है उल्टीनाशक वरतदे ते क्यों वरतदे। जी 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 जी, वैसे तो जिस तरह कीटनाशक है कीटा का नाश करने वास्ते है, उल्टी नाशक उल्टी का नाश करने वास्ते, बिल्कुल ठीक है जी। पर आम तौर पर की है कि अपना जो इस तरह प्रचलित सिस्टम है कि जो बिजाई कर ली तो जो एक ने ढोली चक ली वेखो वेखी दूजे ने चक्की तीजे ने चक्की लगातार बेलोड़ियां स्प्रेयां करते रहते, बिल्कुल ठीक है जी। जिहड़े के जिन्नियां भी लामता कह लो इन जुड़ियां, क्योंकि खेती जहर है जी जी, जहर होने करके यदा दुर कह लो माड़ा प्रभाव पड़ना ही पड़ना जी जी ठीक है। सो वर्तनी है जो कि जिन्हें कीटनाशक जो कीट हो और कीट एक बहुत ही एक समय अनुसार आते हैं जी, जिस तरह आप जो गल करिए तो तने के गणुए या पत्ता लपेट सुंडी इन्हें आना है जो थोड़ा जुलाई या अगस्त के। अच्छा ठीक है जी, जे पत्ता लपेट या अगस्त सितंबर के ज्यादा आना ठीक है जी। जिहड़े काला तेला तीन ही कीड़े मेन है जी, काला तेला उन्हें सितंबर अक्तूबर जाना उन्हें पहलों आने ही नहीं। सो जे इन्हें व्योतमती रोकथाम करा तो फिर अपन हो सकता कीटनाशक की घट तो घट वरतों करके इन्होंने अच्छा बचा कर ली। ठीक है जी, तो डॉक्टर साहब जी तुसी एक टर्म यूज करते हो आर्थिक कगार के आधार पर, वो बड़ी इंपोर्टेंट चीज है क्योंकि आप मैं कि पढ़िया ज्यादा मात्रा जी कीटनाशकों की उल्लीनाशकों की रसायनों की आप जो गल करिए आप जो कही समा ठीक नहीं है जो चोन गलत है जो कैलीबरेशन वो गलत है तो वह अल्टीमेटली साढ़े वातावरण पानियों पलीत कर रही है तो आर्थिक कगार वो बड़ी एक कही भी हाँ रामबाण सिद्ध हो सकते वो बारे जिक्र करिए। बिल्कुल सही गल है जी, जे आप कीटनाशकों की सुचजी वरतों करनी चाहते हैं जी तो वो जो रामबाण शब्द वरते बिल्कुल सही है, वो वास्ते आर्थिक कगार एक बहुत ही महत्वपूर्ण चीज है जी जी जी। हुण आर्थिक कगार है की है, जे सरल भाषा में गल करा आर्थिक कगार एक वो कगार या एक वो लैवल आ जिथे के अपन कोई भी व्योतबंदी करके जी कीट के उपर उन्हों रोकथाम करनी है। ठीक है जी, जे नहीं करांगे तो आर्थिक नुकसान करूंगा। ठीक है जी, ठीक है। कहने तो भाव यह है कि जे आप एक रुपया ला के तीन या चार रुपये मुनाफा मिलता हो, बिल्कुल जी बिल्कुल, फिर उन्होंने कहने कि सानू लोड़ है उस कंट्रोल की, जे असी एक रुपया ला के रुपया या दो रुपये कमाए तो फिर लोड़ नहीं क्योंकि अभी वातावरण दूषित करते हैं। ठीक है जी, तो फिर असी जी होर जो प्रभाव है दुष्ट प्रभाव वो असी वातावरण च पाने। सो आर्थिक कगार एक वो लैवल आ कीटा का कि जिथे के आप सूझवान बन के व्योतबंदी वरत के कीड़ियां नूं रोकना चाहिए है, हल पानी चाहिए है ता जो आर्थिक नुकसान ना हो। जी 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 जी, बड़ी इंपॉर्टेंट गल है जी निकल के आउंदी है। देखो एक तो अपना तुसी लॉस तो करा ही रहे हो, उस तो अलावा जे जिहड़े कुदरती सोमे ने उन्हां नूं असी पलीत कर रहे हैं, वो बड़ा वड्डा मन लगता आने वाली पीढ़ियां दे लई असी उन्हां सोमियां नूं भी पलीत करना मैनूं लगता भी पाप वाली गल ही है। डॉक्टर मनदीप ਤੁਹਾਡੇ ਨਾਲ ਗੱਲ ਕਰਦੇ ਹਾਂ, ਤੁਸੀਂ ਦੱਸਿਓ ਇੱਕ ਜਿਹੜੇ ਉੱਲੀ ਨਾਸ਼ਕ ਨੇ ਉਹ ਆਪਾਂ ਝੋਨੇ 'ਚ ਖਾਸ ਕਰ ਝੋਨੇ ਬਾਸਮਤੀ ਦਾ ਵਿਸ਼ਾ ਅੱਜ ਆਪਾਂ ਰੱਖਿਆ, ਉਹ ਕਿਹੜੀਆਂ ਕਿਹੜੀਆਂ ਬਿਮਾਰੀਆਂ ਦੇ ਲਈ ਮਾਫਕ ਨੇ ਅਤੇ ਪਲੱਸ ਕਿਹੜੀ ਕਿਹੜੀਆਂ ਅਵਸਥਾਵਾਂ ਨੇ, ਇਹ ਜੋ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ ਵੀ ਕੁਛ ਵੀ ਜੂਨ 'ਚ ਜੁਲਾਈ ਜਿਵੇਂ ਕੀਟਨਾਸ਼ਕ ਦੀ ਵਰਤੋਂ ਕਰਨੀ ਹੈ ਪਹਿਲਾਂ ਕਰਨ ਦੀ ਲੋੜ ਨਹੀਂ, ਉਹ ਬਿਮਾਰੀਆਂ ਅਤੇ ਉਹਨਾਂ ਦੀਆਂ ਅਵਸਥਾਵਾਂ ਉਹ ਦੋਵਾਂ ਦਾ ਜ਼ਿਕਰ ਤੁਸੀਂ ਜੋ ਸਾਡੇ ਪਾਠਕਾਂ ਨਾਲ ਜ਼ਰੂਰ ਕਰਿਓ ਜੀ। बिल्कुल डॉक्टर शर्मा जी, जिवें डॉक्टर सूरी ने दस्या कि जिहड़ा सानू इन्हां दी बहुत ही जिहड़ी सच्ची वरतों जिहड़ी करनी चाहीदी आ, तो जे आपां तीन चार गल्लां दा वैसे ही ध्यान रख लांगे तो सानू वैसे भी कोशिश यही करनी चाहीदी आ वी जिहड़ा कैमिकल ने खास करके उल्ली नाशकां या कीटनाशकां इन्हां दा घट तो घट जिहड़ा असीं जी फसल दे उत्ते प्रयोग करिए जी। सो इहदे लई आपां दो तीन गल्लां ना जिहड़ा मुख हैगियां उह कर सकदे आ। हाँ जी, जिवें सब तो पहलां तां हैगा जिहड़ा आपां बीज वरतना, जे उह नरोआ होवे तां आपां कई बीमारियां नूं वैसे ही ठल पा सकदे आ। ठीक है, क्योंकि कई बीमारियां हैगियां जिन्हां दी लाग जिहड़ी आ उह बीज तों चलदी आ।
ਜਿਵੇਂ ਕਿ ਆਪਣੇ ਭੂਰੇ ਧੱਬਿਆਂ ਦਾ ਰੋਗ ਹੋ ਗਿਆ ਜਾਂ ਆਪਾਂ ਜਿਹਨੂੰ ਝੰਡਾ ਰੋਗ ਕਹਿ ਦਿੰਦੇ ਦੂਜਾ, ਹਾਂਜੀ ਉਹ ਹੋ ਗਿਆ। ਸੋ ਇਹਨਾਂ ਦੀ ਲਾਗ ਜਿਹੜੀ ਹੈਗੀ ਆ ਉਹ ਚੱਲਦੀ ਆ ਬੀ ਤੋਂ। ਜੇ ਆਪਾਂ ਬੀ ਨੂੰ ਹੀ ਸੋਧ ਲਵਾਂਗੇ ਤਾਂ ਇਹ ਜਿਹੜੀਆਂ ਬਿਮਾਰੀਆਂ ਆਪਣੇ ਖੇਤ ਦੇ ਵਿੱਚ ਜਾਂ ਤਾਂ ਨਹੀਂ ਆਉਣਗੀਆਂ, ਜੇ ਆਉਣਗੀਆਂ ਤਾਂ ਘੱਟ ਆਉਣਗੀਆਂ। ਠੀਕ ਹੈ ਜੀ। ਸੋ ਤੁਸੀਂ ਇਹ ਦੇਖੋ ਵੀ ਜੇ ਆਪਾਂ ਬੀ ਸੋਧ ਲਾਂਗੇ ਤਾਂ ਆਪਾਂ ਨੂੰ ਹਾਰਡਲੀ ਜਿਹੜਾ ਹੈਗਾ ਕਿੱਲੇ ਮਗਰ 23-24 ਗ੍ਰਾਮ ਜਿਹੜਾ ਆਪਾਂ ਨੂੰ ਉੱਲੀ ਨਾਸ਼ਕ ਚਾਹੀਦਾ। ਠੀਕ ਹੈ ਜੀ। ਉਹੀ ਜੇ ਆਪਾਂ ਖੇਤ 'ਚ ਜਾ ਕੇ ਪਾਵਾਂਗੇ ਤਾਂ ਉਹ ਜਿਹੜੀ ਉੱਲੀ ਨਾਸ਼ਕ ਦੀ ਜਿਹੜੀ ਮਾਤਰਾ ਵਾ ਆਪਾਂ ਨੂੰ ਸਪਰੇਅ ਕਰਨ ਲਈ ਕਾਫੀ ਜ਼ਿਆਦਾ ਜਿਹੜੀ ਲੋੜੀਂਦੀ ਹੋਏਗੀ। ਠੀਕ ਹੈ ਜੀ। ਸੋ ਜੇ ਆਪਾਂ ਪਹਿਲਾਂ ਹੀ ਬਹੁਤ ਥੋੜ੍ਹੀ ਮਾਤਰਾ ਇਹਦੇ ਨਾਲ ਹੀ ਬੀ ਸੋਧ ਲਈਏ ਤਾਂ ਆਪਾਂ ਮੁੜ ਕੇ ਜਿਹੜਾ ਆਪਣਾ ਖੇਤ ਦੇ ਵਿੱਚ ਉੱਲੀ ਨਾਸ਼ਕ ਜਾਂ ਆਪਾਂ ਜ਼ਹਿਰਾਂ ਦੀ ਵਰਤੋਂ ਕਰਦੇ ਹਾਂ ਉਹ ਬਹੁਤ ਜਿਹੜੀ ਆ ਉਹ ਘਟਾ ਸਕਦੇ ਹਾਂ। ਸੋ ਨਰੋਆ ਬੀ ਅਤੇ ਬੀਜ ਦੀ ਸੋਧ ਬੜੀ ਇੰਪੋਰਟੈਂਟ ਆ ਝੋਨੇ ਦੇ ਵਿੱਚ। ਨੰਬਰ 2 ਤੇ ਜੇ ਆਪਾਂ ਖਾਦਾਂ ਅਤੇ ਪਾਣੀ ਜਿਹੜਾ ਹੈਗਾ ਜੇ ਉਹ ਸੰਕੋਚ ਕੇ ਵਰਤਾਂਗੇ ਤੇ ਯੂਨੀਵਰਸਿਟੀ ਦੀਆਂ ਸਿਫਾਰਿਸ਼ਾਂ ਦੇ ਮੁਤਾਬਕ ਵਰਤਾਂਗੇ ਤਾਂ ਬੜੀਆਂ ਬਿਮਾਰੀਆਂ ਐਸੀਆਂ ਜਿਵੇਂ ਸ਼ੀਤ ਬਲਾਈਟ ਹੋ ਗਈ ਝੋਨੇ ਦੀ ਜਾਂ ਝੂਠੀ ਕਾਂਗਿਆਰੀ ਹੋ ਗਈ, ਫਾਸਮਟ ਜਿਹਨੂੰ ਕਹਿੰਦੇ ਹਲਦੀ ਰੋਗ ਹੈ। ਸੋ ਇਹੋ ਜਿਹੀਆਂ ਬਿਮਾਰੀਆਂ ਵੈਸੇ ਹੀ ਜਿਹੜੀਆਂ ਹੈਗੀਆਂ ਘੱਟ ਜਾਂਦੀਆਂ। ਸੋ ਖਾਦਾਂ ਅਤੇ ਪਾਣੀ ਦੀ ਜਿਹੜੀ ਵਰਤੋਂ ਕਰਨੀ ਆ ਪੀਏ ਦੀਆਂ ਸਿਫਾਰਿਸ਼ਾਂ ਦੇ ਮੁਤਾਬਿਕ ਕਰਨੀ ਆ। ਜੀ ਜੀ ਜੀ। ਤੀਜਾ ਮੁੱਦਾ ਆ ਗਿਆ ਵੀ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਵੀ ਸਾਨੂੰ ਪਛਾਣ ਹੋਣੀ ਚਾਹੀਦੀ ਆ। ਠੀਕ ਹੈ। ਸੋ ਬਿਮਾਰੀਆਂ ਬਾਰੇ ਜਾਂ ਕੀੜਿਆਂ ਦੇ ਹਮਲੇ ਬਾਰੇ ਸਾਨੂੰ ਜਿਹੜੀ ਮੁੱਢਲੀ ਜਾਣਕਾਰੀ ਆ ਉਹ ਬੜੀ ਇੰਪੋਰਟੈਂਟ ਆ। ਠੀਕ ਹੈ। ਕਿਹੜੀ ਬਿਮਾਰੀ ਜਿਹੜੀ ਹੈਗੀ ਆ ਉਹ ਕਦੋਂ ਆਉਣੀ ਆ ਖੇਤ ਦੇ ਵਿੱਚ। ਠੀਕ ਹੈ। ਤੇ ਅਸੀਂ ਉਹਨੂੰ ਕਿੱਦਾਂ ਪਛਾਣਨਾ ਤੇ ਉਹ 'ਤੇ ਅਸੀਂ ਫਿਰ ਰੋਕਥਾਮ ਲਈ ਪਹਿਲਾਂ ਕੋਈ ਵਿਉਂਤਬੰਦੀ ਕਰਨੀ ਆ ਕਿ ਬਾਅਦ 'ਚੋਂ ਅਸੀਂ ਕੀ ਕਰਨਾ। ਸੋ ਜਿਵੇਂ ਮੈਂ ਦੱਸਿਆ ਜ਼ਿਕਰ ਕੀਤਾ ਕਿ ਕਈ ਬਿਮਾਰੀਆਂ ਜਿਹੜੀਆਂ ਬੀ ਤੋਂ ਚੱਲਦੀਆਂ ਉਹਨੂੰ ਆਪਾਂ ਬੀ ਦੀ ਸੋਧ ਕਰਕੇ ਜਿਹੜੀ ਖਤਮ ਕਰ ਸਕਦੇ ਹਾਂ। ਜੀ ਜੀ। ਉਹ ਤੋਂ ਬਾਅਦ ਜਦੋਂ ਆਪਾਂ ਪਨੀਰੀ ਵੱਟ ਕੇ ਲਾ ਦਿੰਦੇ ਹਾਂ ਖੇਤ ਦੇ ਵਿੱਚ ਫਿਰ 40-45 ਦਿਨਾਂ ਬਾਅਦ ਜਦੋਂ ਬੂਟਾ ਝਾੜ ਮਾਰਦਾ ਉਦੋਂ ਜਿਹੜੀ ਸ਼ੀਤ ਬਲਾਈਟ ਆ ਉਹ ਆਉਣ ਲੱਗ ਜਾਂਦੀ ਹੈ। ਸੋ ਉਹਦੇ ਲਈ ਜੇ ਆਪਾਂ ਖੇਤਾਂ ਦੇ ਜਿਹੜੇ ਵੱਟਾਂ ਬੰਨੇ ਸਾਫ਼ ਰੱਖਾਂਗੇ ਆਪਾਂ ਨੂੰ ਵੈਸੇ ਉੱਲੀ ਨਾਸ਼ਕ ਦੀ ਜਿਹੜੀ ਮਾਤਰਾ ਉਹ ਘੱਟ ਵਰਤਣੀ ਪਊਗੀ। ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਬੜੀ ਵਧੀਆ ਤੁਸੀਂ ਜਾਣਕਾਰੀ ਦੇ ਰਹੇ ਹੋ ਕਿਉਂਕਿ ਐਜ਼ ਐਨ ਪਲਾਂਟ ਪੈਥੋਲੋਜਿਸਟ ਅਤੇ ਐਂਟੋਮੋਲੋਜਿਸਟ ਦੋਵਾਂ ਦੀ ਉਹ ਗੱਲ ਸੇਮ ਹੀ ਹੈ। ਅਸੀਂ ਜੇ ਉਹੀ ਰਸਾਇਣਾਂ ਦੀ ਦੁਰਵਰਤੋਂ ਕਰਾਂਗੇ ਸਮੇਂ ਤੋਂ ਪਹਿਲਾਂ ਜਾਂ ਸਮੇਂ ਤੋਂ ਬਾਅਦ, ਕਿਉਂਕਿ ਬਿਲਕੁਲ ਫਿਕਸ ਸਮਾਂ ਉਹ ਬੜਾ ਜ਼ਰੂਰੀ ਆ। ਉਹਦੇ ਨਾਲ ਅਸੀਂ ਕੁਦਰਤੀ ਸੋਮਿਆਂ ਨੂੰ ਵੀ ਨਸ਼ਟ ਕਰਾਂਗੇ ਵੀ ਆਉਣ ਪਲੀਤ ਕਰਾਂਗੇ। ਡਾਕਟਰ ਸਾਹਿਬ, ਤੁਸੀਂ ਥੋੜ੍ਹਾ ਇਕਨੋਮਿਕਸ ਵੀ ਦੱਸ ਦਿਓ ਵੀ ਇਹਦੇ ਜਿਹੜੀ ਬੀਜ ਸੋਧ ਜਿਹੜੀਆਂ ਬਿਮਾਰੀਆਂ ਚੱਲਦੀਆਂ ਉਹਦੇ ਜੇ ਅਸੀਂ ਸੋਧ ਕਰਦੇ ਹਾਂ ਕਿੰਨਾ ਕੁ ਖਰਚਾ ਆਉਂਦਾ, ਜੇ ਨਹੀਂ ਕਰਦੇ ਤਾਂ ਬਾਅਦ 'ਚੋਂ ਸਾਨੂੰ ਕਿੰਨਾ ਕੁ ਖਰਚਾਨਾ ਦੇਣਾ ਪੈਂਦਾ, ਉਹਦੇ ਬਾਰੇ ਜ਼ਿਕਰ ਜੋ ਕਰੇ। ਦੇਖੋ ਜੇ ਜਿਵੇਂ ਅਸੀਂ ਬੀਜ ਸੋਧ ਦੀ ਗੱਲ ਕਰਦੇ ਹਾਂ, ਬੀਜ ਸੋਧ ਜਿਹੜੀ ਯੂਨੀਵਰਸਿਟੀ ਦੀ ਸਿਫਾਰਿਸ਼ ਆ ਉਹ ਤੁਹਾਡੀ ਜ਼ਿਆਦਾ ਤੋਂ ਜ਼ਿਆਦਾ 30 ਰੁਪਏ ਦੀ ਇੱਕ ਕਿੱਲੇ ਦੀ ਪੈਂਦੀ ਹੈ। ਸਿਰਫ 30 ਰੁਪਏ ਜੀ ਇੱਕ ਕਿੱਲੇ ਦੀ ਜੀ। ਤੇ ਉਹਦੇ ਨਾਲ ਸਾਡੀਆਂ ਜਿਹੜੀਆਂ 2-3 ਬਿਮਾਰੀਆਂ ਉਹ ਅਸੀਂ ਬੀ ਦੇ ਵਿੱਚ ਹੀ ਉਹਨਾਂ ਨੂੰ ਨੱਪ ਲੈਂਦੇ ਹਾਂ। ਜੀ ਜੀ ਜੀ। ਇਹ ਨਹੀਂ ਹੈ ਕਿ ਬਾਅਦ 'ਚੋਂ ਖੇਤ 'ਚ ਨਹੀਂ ਆ ਸਕਦੀਆਂ, ਆ ਸਕਦੀਆਂ, ਪਰ ਤੁਹਾਡੀ ਪਨੀਰੀ ਜਿਹੜੀ ਆ ਉਹ ਨਰੋਈ ਹੋ ਜਾਂਦੀ ਹੈ, ਪਲੱਸ ਜਿਹੜਾ ਅਸੀਂ ਉਹਨੂੰ ਲਾਗ ਕਹਿੰਦੇ ਹਾਂ ਜੀ, ਪਹਿਲੀ ਲਾਗ ਜਿਹੜੀ ਆ ਬਿਮਾਰੀ ਦੀ ਉਹ ਅਸੀਂ ਉਹਨੂੰ ਕਾਫੀ ਹੱਦ ਤੱਕ ਖਤਮ ਕਰ ਦਿੰਦੇ ਹਾਂ। ਠੀਕ ਹੈ ਜੀ। ਉਹੀ ਜੇ ਬਿਮਾਰੀਆਂ ਖੇਤ 'ਚ ਜਾ ਕੇ ਆਪਾਂ ਨੂੰ ਸਪਰੇਅ ਕਰਨੀਆਂ ਪੈਣ, ਇੱਕ ਤਾਂ ਆਪਣੇ ਕੋਲ ਸਪਰੇਅ ਦਾ ਖਰਚਾ, ਠੀਕ ਹੈ ਜੀ, ਠੀਕ ਹੈ ਜੀ, ਤੇ ਦਵਾਈ ਦਾ ਖਰਚਾ ਹੋ ਗਿਆ, ਸਪਰੇ ਕਰਾਉਣ ਦਾ ਖਰਚਾ ਹੋ ਗਿਆ, ਤੀਸਰਾ ਜਿਹੜਾ ਵਾਤਾਵਰਨ। ਬਿਲਕੁਲ। ਕਿਉਂਕਿ ਉਹ ਜਿਹੜੀ ਸਪਰੇ ਕਰਦੇ ਹਾਂ ਉਹ ਆਪਾਂ ਖੇਤ ਦੇ ਵਿੱਚ ਕਰਦੇ ਹਾਂ। ਬਿਲਕੁਲ ਜੀ। ਬੀ ਦੀ ਸੋਧ ਜਿਹੜੀ ਆਪਾਂ ਕਰ ਲੈਣੀ ਉਹ ਇੱਕ ਬਹੁਤ ਹੀ ਥੋੜੇ ਡਰੰਮ ਜਾਂ ਬੋਰੀ ਦੇ ਉੱਤੇ ਪਾ ਕੇ ਕਰ ਲੈਣੀ ਹੈ, ਥੋੜੀ ਮਾਤਰਾ 'ਚ। ਬਿਲਕੁਲ ਠੀਕ ਹੈ। ਸੋ ਇਹ ਜਿਹੜੇ ਹੈਗੇ ਸਾਨੂੰ 1500-1600 ਦੀ ਬਜਾਏ ਜੇ ਅਸੀਂ 30 ਰੁਪਏ ਦੇ ਹਿਸਾਬ ਦੇ ਨਾਲ ਅਸੀਂ ਕੰਟਰੋਲ ਕਰ ਲਈਏ ਬਿਮਾਰੀ, ਉਹਦਾ ਕਾਫੀ ਸਾਨੂੰ ਜਿਹੜਾ ਫਾਇਦਾ ਹੁੰਦਾ। ਜੀ ਜੀ ਜੀ। ਬਹੁਤ ਵਧੀਆ ਗੱਲ ਕੀਤੀ ਤੁਸੀਂ, ਜਿਵੇਂ ਖਰਚਿਆਂ ਦੀ ਗੱਲ ਕੀਤੀ ਉਹ ਸੇਮ ਮੈਂ ਡਾਕਟਰ ਸੂਰੀ ਕੋਲੋਂ ਪੁੱਛਣਾ ਚਾਹੁੰਦਾ ਵੀ ਇਹ ਜਿਹੜੀ ਕੀਟਨਾਸ਼ਕ ਕਿਉਂਕਿ ਹੈ ਤਾਂ ਮੁੱਢਲਾ ਖਰਚਾ ਜੇ ਘਟਾ ਲਿਆ ਤੇ ਅਸੀਂ ਆਪਣਾ ਜੋ ਅਲਟੀਮੇਟਲੀ ਮੁਨਾਫਾ ਹੈ ਮੁਨਾਫੇ 'ਚ ਵਾਧਾ ਕਰ ਸਕਦੇ ਹਾਂ ਤਾਂ ਖਰਚਾ ਘਟਾਉਣ ਦੇ ਲਈ ਕੀਟਨਾਸ਼ਕ ਜਦੋਂ ਆਪਾਂ ਵਰਤਣ ਲਿਆਉਣੇ ਆ ਇਹਨਾਂ ਦੀ ਖਪਤ ਉਹ ਕਿਹੜੇ ਕਿਹੜੇ ਨੁਸਖਿਆਂ ਨਾਲ ਘਟਾਈ ਜਾ ਸਕਦੀ ਤੁਸੀਂ ਸਾਂਝਾ ਕਰੋ ਜੀ। ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ। ਜੇ ਅੱਜ ਦੇ ਸਮੇਂ ਦੇ ਵਿੱਚ ਅਜੋਕੇ ਸਮੇਂ 'ਚ ਖੇਤੀ ਨੂੰ ਲਾਹੇਵੰਦ ਬਣਾਉਣਾ ਹੈ, ਬਿਲਕੁਲ ਜੀ, ਤੇ ਉਹਦਾ ਤਰੀਕਾ ਇਹ ਕਿ ਆਪਣੀ ਜਿੰਨੀ ਲਾਗਤ ਹੈ ਉਹ ਘਟਾਈਏ। ਔਰ ਲਾਗਤ ਵਿੱਚ ਸਭ ਤੋਂ ਵੱਡਾ ਜੇ ਆਪਾਂ ਫੈਕਟਰ ਦੇਖੀਏ ਜੀ, ਜੇ ਖਾਦ ਤੋਂ ਬਾਅਦ ਵੇਖੀਏ ਆਪਾਂ ਤੇ ਉਹ ਕੀਟਨਾਸ਼ਕ ਤੇ ਉੱਲੀ ਨਾਸ਼ਕ। ਜੀ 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 ਜੀ। ਸੋ ਜੇ ਇੱਕ ਸਪਰੇ ਕੀਟਨਾਸ਼ਕ ਦੀ ਬਚਾ ਲਈਏ ਜਾਂ ਇੱਕ ਦਾਣੇਦਾਰ ਆਪਾਂ ਛਿੱਟਾ ਜਿਹੜੇ ਮੇਰੀ ਵੀ ਕਿਸਾਨ ਵੀ ਦਿੰਦੇ ਆ, ਵੈਰੀ ਗੁੱਡ, ਜੇ ਉਹ ਅਸੀਂ ਬਚਾ ਲਈਏ ਇੱਕ ਐਪਲੀਕੇਸ਼ਨ ਸਿਰਫ ਤਾਂ ਘੱਟੋ ਘੱਟ ਤੁਹਾਡਾ 400 ਤੋਂ ਲੈ ਕੇ ਤੇ 800 ਰੁਪਈਏ ਕਿੱਲੇ ਦਾ ਤੁਸੀਂ ਬਚਾ ਲੈਂਦੇ। ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ। ਔਰ ਉਹਦਾ ਕੋਈ ਨੁਕਸਾਨ ਨਹੀਂ, ਜਿਸ ਤਰ੍ਹਾਂ ਆਪਾਂ ਆਰਥਿਕ ਅਗਾਰ ਦੀ ਗੱਲ ਕਰਦੇ ਸੀ। ਸੋ ਉਹਦੇ ਵਾਸਤੇ ਜ਼ਰੂਰੀ ਸਰਵੇਖਣ ਦੀ ਆ ਜੀ। ਵੈਰੀ ਗੁੱਡ। ਜਦੋਂ ਆਪਣੀ ਫਸਲ ਲਾਈ ਨੂੰ ਮਹੀਨਾ ਕੁ ਹੋ ਗਿਆ
उस तो बाद लगातार सर्वेक्षण करते रहो जी, हफ्ते दे हफ्ते करना किवें ओ भी दस दे हाँ। थोड़ा जिहा ये बहुत वधिया तुहाडा क्वेश्चन है कि करना किवें, क्योंकि कई बार की होंदा कि जिहड़े मेरे वर्गे बंदे आम तौर ते ओह मोटरसाइकिल जा के बंबी दे गेड़ा दे के मुड़े आउंदे आ, ते जिथे छां दे थले माड़े मोटे कोई एक कुदरत नियम है कि जिथे छां हैगी आ उत्थे पत्ते थोड़े जिहे चौड़े होउगे, उत्थे बीमारी वध होउ, उत्थे कीड़े मकौड़े वध होउगे। जी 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 सो जदों असीं जाके सिर्फ गेड़ी दे के मुड़े आने बारो बार ते उदना की हुंदा कि सानू एक जी खेत की सही पिक्चर है जी, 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 सो सर्वेखण का एक बहुत ही महत्वपूर्ण योगदान है। करना किवें है जी, अपने खेत के एक सिरे तो वड़ के दूजे सिरे निकलना, अच्छा तिरछे हो गए, ठीक है जी, ते वो करना की है कि 10-15 लंघा पट के उत्थे खड़ जाओ, ये नहीं वेखना कि जो बूटा खराब आ बीमारी आ या कीड़ा आ उत्थे ना, 15 लंघा पट के ते आपां उत्थे खड़ जाइए। अच्छा ठीक है जी। ते जिहड़े बूटे है अपने आले दुआले 4 या 5 बूटे है अपने उन्हां नूं गौर नाल वेखिए, ठीक है जी, की उहदे विच कोई गोभ सुक्की है, की पत्ता खराब है, कि की कोई बीमारी है। अच्छा सो घट्टो घट एक किले च अहीं 7 तों 8 थां ते जी रुकदे हां जी, एक वारी एक सिरे दूजे सिरे निकल जाओ, इसे तरह दूसरे तों निकल के चौथे तों आ जाओ, ठीक है जी, उहदे नाल की है कि तुहानूं सारे सारे ओवरऑल पिक्चर दा पता लग जाऊगा। करना की है कि औसत 5 या 6 बूझे उन्हें गिन लो कि शाखा किन्नी टिलर किन्ने, ठीक है जी, तुहानू जो 5 जो बूझे गिनोगे ना जी तुहानू औसत निकल के आंदी आम तौर ते एक बूझे 20-25 या जिस तरह वैरायटी है जी उत्थे औसत आ जांदी है। जे मान लो कि एक बूझे दे विच तुहाडे 25 टिलर आ ते जिथे आपां खड़े आ उत्थे 4 बूझे आ, मतलब एक टाइम ते असीं 100 जिहड़े बूझे आ, मतलब 100 टिलर असीं गिणने जी जी, दुआरा टिलर गिणने नहीं आपां, हुण आपां इह देखणा सिर्फ गोभा किन्नी सुक्की आ, ठीक है जी, ते गोभा दा असीं इह कहिंदे जिद्दां आर्थिक अगार आ कि जे 5% गोभा सुक्कियां होण गैर बासमती झोने च, और जे बासमती आ 2% जे पत्ता लपेटे असीं कहिंदे 10% पत्ते खाधे होण, मतलब कि सिर्फ तुसीं गोभा गिण लो कि जे लगता कि 800 बूटे आ 800 दे विचों 2% कढ लो, 5% कढ लो या 10% कढ लो, ते उहदे नाल की आ कि उह बड़े वधिया तरीके नाल असीं रोकथाम कर सकदे। और एक चीज इत्थे होर बहुत जरूरी है जिहड़ी आपां खर्चे घटाउण दी गल करदे आ जी जी जी, जद तिकर झोने दा या बासमती दा निसारा नहीं होया उदों तिकर जे पत्ता लपेट दा हमला आउंदा आम तौर ते अगस्त दे विच या जुलाई दे विच कई वारी पहला फ्लश जिहड़ा आउंदा इहदा आ जांदा या पत्ता लपेट दा, सो उदों करना की आपां बिना लागत दे बिना कीटनाशक दे असीं इहनूं ठल पा लैंदे आ। अच्छा करना की है जी, जी एक पासे आप ते एक अपना घर दा कोई जी लै लो ते मुंज या नारियल दी डोरी लैणी है। अच्छा ठीक है जी, 20-25 मीटर लंबी जिन्ना किले दी अपनी हैगी आ उहनूं लै के एक पासे आप ते एक पासे ਨਾਲ ਦੇ ਬਾਈ ਨੂੰ ਲਾ ਕੇ ਨਾਲ ਤੇ ਚੰਗੀ ਤਰ੍ਹਾਂ ਖੇਡਦੇ ਹੋ ਨਿਕਲ ਜਾਓ। ਅੱਛਾ ਠੀਕ ਹੈ ਜੀ, ਉਹਨੇ ਮੁੜਦੀ ਪੈਰੀ ਵਾਪਸ ਆ ਜਾਓ। ਕਹਿਣ ਦਾ ਭਾਵ ਕੀ ਆ, ਜਿਹੜਾ ਪੱਤਾ ਲਪੇੜ ਆ ਉਹ 2 ਪੱਤੇ ਫੋਲਡ ਕਰਕੇ ਅੰਦਰੋਂ ਹਰਾ ਮਤਾ ਖਾਂਦਾ, ਠੀਕ ਹੈ ਜੀ, ਤੇ ਜਦੋਂ ਅਸੀਂ ਮੌਂਜੀਆ ਨਾਰੀਅਲ ਦੀ ਡੋਰੀ ਫੇਰਦੀ ਉਹ ਪੱਤਾ ਖੁੱਲ ਜਾਂਦਾ ਔਰ ਪੱਤਾ ਖੁੱਲ ਗਿਆ ਤੇ ਸੁੰਡੀ ਜਿਹੜੀ ਆ ਉਹ ਥੱਲੇ ਗਿਰ ਜਾਂਦੀ। ਬਸ ਇੱਕੋ ਚੀਜ਼ ਦਾ ਧਿਆਨ ਰੱਖਣਾ ਆ, ਇੱਕ ਤਾਂ ਥੱਲੇ ਪਾਣੀ ਉਹਦਾ ਜ਼ਰੂਰ ਲੱਗਾ ਹੋਵੇ, ਖੜਾ ਹੋਵੇ ਪਾਣੀ, ਠੀਕ ਹੈ ਜੀ, ਤਾਂ ਜੋ ਸੁੰਡੀ ਥੱਲੇ ਗਿਰੇ ਤੇ ਉੱਪਰ ਚੜੇ ਨਾ ਮਰ ਜਾਵੇ, ਠੀਕ ਹੈ ਜੀ। ਨੰਬਰ 2 ਪਲਾਸਟਿਕ ਦੀ ਰੱਸੀ ਨਹੀਂ ਵਰਤਣੀ ਕਿਉਂਕਿ ਉਹਦਾ ਨਾ ਪੱਤਾ ਖੁੱਲਦਾ ਨਹੀਂ। ਅੱਛਾ ਠੀਕ ਹੈ ਜੀ, ਮੁੰਜ ਦੀ ਜਾਂ ਨਾਰੀਅਲ ਦੀ, ਓਕੇ, ਸੋ ਬਿਨਾਂ ਕੀਟਨਾਸ਼ਕ ਦੇ ਆਪਾਂ ਨਸਾਰੇ ਤੋਂ ਪਹਿਲਾਂ ਆਪਾਂ ਪੱਤਾ ਲਪੇਟ ਨੂੰ ਠੱਲ ਪਾ ਦੇ। ਇਹ ਤਾਂ ਫਿਰ ਉਹੀ ਰਸਾਇਣਾਂ ਦੀ ਵਰਤੋਂ ਨਹੀਂ ਕੀਤੀ ਤੇ ਆਪਾਂ ਸੌਖੇ ਤਰੀਕੇ ਦੇ ਨਾਲ ਸਗੋਂ ਇਹਨੂੰ ਕਰ ਸਕਦੇ। ਨੰਬਰ 2 ਜਿਹੜੇ ਆਪਣੇ ਮਿੱਤਰ ਕੀੜੇ ਹੈਗੇ ਆ ਉਹ ਸਾਰੇ ਸਾਰੇ ਆਪਣੇ ਜਿਉਂਦੇ ਰਹਿ ਗਏ ਜੀ, ਵੈਰੀ ਗੁੱਡ, ਬਹੁਤ ਵਧੀਆ ਜੀ। ਡਾਕਟਰ ਸਾਹਿਬ ਤੁਸੀਂ ਬਹੁਤ ਵਧੀਆ ਜਾਣਕਾਰੀ ਦੇ ਰਹੇ ਹੋ ਕਿਉਂਕਿ ਆਪਾਂ ਲਾਈਵ ਬੈਠੇ ਹਾਂ ਅਤੇ ਇਹ ਸਵਾਲ ਮੈਂ ਥੋੜ੍ਹਾ ਜਿਹਾ ਆਪਣੇ ਪਾਠਕਾਂ ਨਾਲ ਜ਼ਿਕਰ ਵੀ ਕਰਨਾ ਚਾਹੁੰਦਾ, ਥੋੜ੍ਹਾ ਡਾਕਟਰ ਸਾਹਿਬ ਨੂੰ ਇਨ ਦਾ ਮੀਨ ਟਾਈਮ ਥੋੜ੍ਹਾ ਸਮਾਂ ਮਿਲ ਜੂਗਾ। ਅਸੀਂ ਇਹ 53ਵਾਂ ਅੰਕ ਆ ਸਾਡਾ ਅਤੇ ਸਾਡੇ ਸਾਰੇ ਅੰਕ ਯੂਟਿਊਬ 'ਤੇ ਫੇਸਬੁੱਕ 'ਤੇ ਉਹ ਨਿਰੰਤਰ ਪੋਸਟ ਕੀਤੇ ਆ। ਜੇ ਤੁਸੀਂ ਪਿਛਲੇ ਅੰਕ ਹਰ ਹਫ਼ਤੇ ਅਸੀਂ 11 ਤੋਂ ਤਕਰੀਬਨ 12-12 ਤੱਕ ਵੀ ਅਸੀਂ ਇਹ ਤੁਹਾਡੇ ਨਾਲ ਵੀ ਵਾਰਤਾਲਾਪ ਕਰਾਉਂਦੇ ਹਾਂ, ਉਹ ਸਾਰੇ ਅੰਕ ਪੋਸਟ ਕੀਤੇ, ਤੁਹਾਡੇ ਕਈ ਸਵਾਲਾਂ ਦੇ ਜਵਾਬ ਉਹਨਾਂ ਅੰਕਾਂ ਦੇ ਵਿੱਚ ਪਏ ਹੈ, ਤੁਸੀਂ ਵੇਖੋ ਅਤੇ ਤੁਹਾਨੂੰ ਉੱਥੋਂ ਉਹਨਾਂ ਦਾ ਜਵਾਬ ਮਿਲ ਜਾਊਗਾ। ਹਾਂ ਹੁਣ ਜਿਹੜੇ ਲਾਈਵ ਹੈ ਇਹਦਾ ਜਵਾਬ ਦੇ ਚੁੱਕੇ ਸੀ ਡਾਕਟਰ ਸਾਹਿਬ, ਪਰ ਫਿਰ ਵੀ ਮੈਂ ਕਿਵੇਂ ਲਾਈਵ ਬੈਠੇ ਨਾਲ ਗੱਲ ਕਰਦਾ। ਇੰਦਰਜੀਤ ਸਿੰਘ ਜੀ ਪੁੱਛਦੇ ਨੇ, ਡਾਕਟਰ ਜੀ ਤੁਹਾਡੇ ਲਈ ਹੈ ਜੀ, ਸਤਿ ਸ਼੍ਰੀ ਅਕਾਲ ਸਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਾਡੇ ਸਾਰੇ ਪਾਠਕਾਂ ਨੂੰ।
लास्ट ईयर पैडी नूं येलो कलर रोग होया सी, काफ़ी इस रोग होया सी काफ़ी, तो इस बार पहला ही इस नूं आउण तों किवें वर्जित किया जाए वह तुसीं दस चुके, एक बार रिपीट फिर कर दिओ जी। हाँ जी, मैं अगे भी दस्या कि जड़ा ये रोग ये कह रहे हैं इंद्रजीत जी, उन्होंने असं हल्दी रोग कहने जी, या झूठी कांगेरी, ये जगह पीले रंग दियां जड़ियां गोलियां पै जांदियां दाणियां दे विच, दाणियां दी जगह ते बल्कि बाद चों वो काले रंग दियां हो जांदियां, धूड़ेदार जी हुंदियां, गोल गोल जीआं गटोलियां। सो इंद्रजीत जी, इहनूं आपां एक तां जिवें मैं पहलां दस्या कि पानी ते खादा नूं जिहड़ी हैगी आ उहदी संकोच के वरतों करनी आ जी, यूनिवर्सिटी दीआं सिफारशां दे मुताबिक इन बिन उहदी पालना करनी आ। नंबर दो ते जे तुहाडे खेत दे विच आए साल आउंदी आ ते फिर इहदी जिहड़ी स्प्रे आ उह तुसीं अगाहों ही करनी आ। अगाहों मतलब जदों झोना गोभ दे विच होवे, गोभ दा होण दा मतलब वी 5 तों 7% निसरिया होवे, बाकी हाले गोभ च होवे, ठीक है जी, उदों स्प्रे करन दा इहदा जिहड़ा हैगा फायदा। स्प्रे आपां जिहड़ी हैगी आ कोसाइड दी कर सकदे आ या फिर गलीलियो वे 400 ml वो स्प्रे कर सकते हैं, पर समा इहदा जिहड़ा हैगा वो सिर्फ ते सिर्फ जिहड़ा गोभ दे विच होवे, 5% निसरिया होवे बाकी अंदर होवे, बाद चो जे स्प्रे करांगे फिर इहदा जिहड़ा हैगा कोई असर नहीं होना। ठीक है, जदों एक वारी दाणा जिहड़ा हैगा वो बन गया हल्दी, वो गोली बन गई, उहने फिर जिहड़ा हैगा अग्गे उहने कंट्रोल नहीं होना, उहने बाकी दाणा नहीं बनना मुड़ के, ना ही ये जिहड़ी बीमारी हैगी आ सेम साल दे विच दूजे दाणे नूं जाके लगनी आ। सो बाद चो इहदा स्प्रे करन दा जिहड़ा कोई फायदा नहीं हुंदा। सो टाइमिंग जिहड़ी हैगी आ इहदी स्प्रे दी उह बड़ी इंपोर्टेंट आ, ते नंबर दो ते जिहड़ा हैगा स्प्रे आपां गोल नोजल ते 200 लीटर पानी जिहड़ा हैगा किले दा उह जरूर लाणा, जिहड़ा कि बहुत इंपोर्टेंट आ खास करके इस बीमारी नूं कंट्रोल करन लई जी। अच्छा डॉक्टर साहब, नाल इहदे जुड़दे तुसीं हुण उल्ली नाशकां दी गल कीती सी, उल्ली नाशक वरतण वेले आपां नूं कहिड़ी कहिड़ियां गल्लां दा ध्यान रखना चाहीदा, उहदे बारे वी तुसीं जिक्र कर दिओ जी। हाँ जी, हाँ जी, एक तां मैं दस्सिया ही है कि जिहड़ी उल्ली नाशक चाहे आपां सारा कुछ बचाव कर भी लईए, जे बीमारी फिर भी आ जांदी आ ते साडे लई जरूरी हो जांदा वी असीं जिहड़े हैगे उल्ली नाशक दा स्प्रे करिए ते अपनी फसल नूं जिहड़ा हैगा बचाईए तां कि सानूं जिहड़ा झाड़ है पूरा मिल सके। सो उहदे लई इक तां है कि बीमारी दी सानूं पछाण जरूर होनी चाहीदी आ जी। बीमारी की पछाण चो उन्हें 4-5 बीमारियां आउंदियां ने, जे तां पत्ता सुकदा होवे फिर वो बैक्टीरियल ब्लाइट आ, उत्ते असीं कोई जिहड़ी हैगी स्प्रे वो सानूं करन दी लोड़ नहीं उल्ली नाशक दी, साडियां वैरायटियां हैगियां उही बीचो। ते जे बूटे का तना गलदा थल्लों दी सप्प दीआं कौडियां जरके निशान पैंदे आ ते वो शीत ब्लाइट आ, उहदे लई जिहड़ियां असीं वख वख स्प्रेयां जिहड़ियां हैगियां वो सिफारिश कीतियां हुईआं जी। उहदे लई वी इंपोर्टेंट इह आ कि जिवें डॉक्टर सूरी ने दस्सिया सर्वेखण सब तो ज़्यादा इंपोर्टेंट आ जी। असीं कोई उस स्प्रे का कैलेंडर नहीं फॉलो करना जी कि हाँ भी हुण झोना 45 दिन का हो गया 50 दिन का हो गया असीं आह स्प्रे करनी आ, ठीक है जी, सर्वेखण करना, जे बीमारी के लक्षण हैगे आ बूटियां दे उत्ते फिर असीं जिहड़ी हैगी आ स्प्रे करनी आ, अदरवाइज नहीं करनी, ठीक है जी। सो तीजे नंबर ते आ जांदी साडी ब्राउन स्पॉट जिहनूं भूरे धब्बिआं दा रोग कहिंदे आ, पत्तिआं ते धब्बे जे पै जांदे आ, ठीक है जी, इहदी स्प्रे ते जिहड़ी शीत ब्लाइट दी स्प्रे आ आलमोस्ट इक्को टाइम ते ही असीं कर सकदे आ। सो कैमिकल वी आलमोस्ट सेम है, एक कर दो ते दूजी बीमारी वी कंट्रोल हो जांदी है। सो इह 2-3 चीज़ां जिहड़ियां हैगियां इह असीं स्प्रे लई जरूरी आ साडियां, पाणी जिहड़ा हैगा उह पूरा लाउणा, ठीक है जी, ते जिहड़ी शीत ब्लाइट आ क्योंकि थल्ले मुढ़ां नूं चलदी आ ते कोशिश इह कीती जावे कि जिहड़ी नोजल आ उह असीं जिहड़ी उहदी फुहारा वा उह थल्ले मुढ़ां नूं मारिया जावे ਤਾਂ ਕਿ ਸਾਡੀ ਦਵਾਈ ਜਿਹੜੀ ਆ ਉੱਥੇ ਜਾ ਕੇ ਪਵੇ ਜਿੱਥੇ ਬਿਮਾਰੀ ਹੈਗੀ ਆ ਜੀ। ਸੋ ਫੁਹਾਰਾ ਅਸੀਂ ਫਸਲ ਦੇ ਉੱਤੇ ਨਹੀਂ ਚਲਾਉਂਦੇ ਜਾਣਾ, ਥੋੜਾ ਮੁੱਢਾ ਉਹਨੂੰ ਕਰਦੇ ਜਾਣਾ ਹੈ। ਸੋ ਇਹ ਇੰਪੋਰਟੈਂਟ ਆ ਸਾਰਾ, ਤੇ ਸਿਫਾਰਿਸ਼ ਕੀਤੀਆਂ ਜਿਹੜੀਆਂ ਹੈਗੀਆਂ ਦਵਾਈਆਂ ਅਸੀਂ ਉਹੀ ਵਰਤਣੀਆਂ ਜੀ। ਦਵਾਈਆਂ ਦੀ ਮਾਤਰਾ ਮਿਕਦਾਰ ਜਿਹੜੀ ਹੈਗੀ ਉਹ ਪੂਰੀ ਵਰਤਣੀ ਆ, ਕਿਉਂਕਿ ਜੇ ਅਸੀਂ ਘੱਟ ਵਰਤਾਂਗੇ ਤੇ ਸਾਨੂੰ ਪੂਰਾ ਕੰਟਰੋਲ ਨਹੀਂ ਮਿਲਣਾ, ਤੇ ਜੇ ਅਸੀਂ ਵੱਧ ਵਰਤਾਂਗੇ ਤੇ ਫਿਰ ਹੋ ਸਕਦਾ ਵੀ ਆਉਣ ਵਾਲੇ ਸਾਲਾਂ 'ਚ ਜਿੰਨੀ ਡੋਜ਼ ਅਸੀਂ ਅੱਜ ਮਿਥੀ ਹੋਈ ਹੈ ਉਹਦੇ ਨਾਲ ਉਸ ਬਿਮਾਰੀ ਦਾ ਕੰਟਰੋਲ ਨਾ ਹੋ ਸਕੇ ਜੀ ਜੀ, ਕਿਉਂਕਿ ਉਹ 'ਚ ਸਹਿਣ ਸ਼ਕਤੀ ਆ ਜੂਗੀ ਤੁਹਾਡੇ ਜਰਾਸੀਮ ਦੇ ਵਿੱਚ। ਤੇ ਤੀਜੇ ਨੰਬਰ 'ਤੇ ਜੇ ਅਸੀਂ ਜ਼ਿਆਦਾ ਵਰਤਾਂਗੇ ਤਾਂ ਰਹਿੰਦ ਖੂਨ ਦੀ ਪ੍ਰੋਬਲਮ ਜਿਹੜੀ ਆ ਰੈਜ਼ੀਡਿਊ ਦੀ ਪ੍ਰੋਬਲਮ ਆ ਉਹ ਸਾਡੀ ਆ ਸਕਦੀ ਹੈ ਫਸਲ ਦੇ ਵਿੱਚ। ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ ਜੀ, ਬਹੁਤ ਵਧੀਆ ਤੁਸੀਂ ਜਾਣਕਾਰੀ ਡਾਕਟਰ ਮਨਦੀਪ ਤੁਸੀਂ ਦੇ ਰਹੇ ਹੋ। ਡਾਕਟਰ ਸੂਰੀ, ਇੱਕ ਤਾਂ ਚਲੋ ਇੰਦਰਜੀਤ ਦਾ ਸਵਾਲ ਸੀਗਾ, ਇੱਕ ਤਾਂ ਜਿਹੜਾ ਤੁਸੀਂ ਇਹ ਦੱਸ ਰਹੇ ਸੀ ਵੀ ਬੜਾ ਇਹ ਸੌਖਾ ਅਤੇ ਵਧੀਆ ਉਪਰਾਲਾ ਵਾ ਵੀ ਰੱਸੀ ਰਾਹੀਂ ਵੀ ਅਸੀਂ ਖਿੱਚ ਕੇ ਵੀ ਉਹਦੇ 'ਚ ਕਾਫੀ ਹੱਦ ਤੱਕ ਠੱਲ ਪਾ ਸਕਦੇ ਹਾਂ, ਅੰਦਾਜ਼ਨ 5% 10% ਮੁਕੀ ਉੱਦਾਂ ਵੀ ਰਫਲੀ
ਕਿੰਨਾ ਕੰਟਰੋਲ ਕੀਤਾ ਜਾ ਸਕਦਾ ਇਸ ਚੀਜ਼ ਦੇ ਜਿਹੜੇ ਤੁਸੀਂ ਦੱਸਦੇ ਹੋ ਪਾਣੀ ਥੱਲੇ ਛੱਡ ਕੇ ਆਪਾਂ ਵੀ ਇੱਕ ਬੰਨੇ ਤੋਂ ਦੂਜੇ ਬੰਨੇ ਵੀ ਔਰ ਰੱਸੀ ਦੇ ਨਾਲ ਆਪਾਂ ਵੀ ਖੇਚ ਚੋਂ ਨਿਕਲ ਜਾਣਾ ਕਿੰਨਾ ਕੰਟਰੋਲ ਕੀਤਾ ਜਾ ਰਫਲੀ ਬਈ ਇਹ ਇਹ ਬਹੁਤ ਹੀ ਇੱਕ ਵਾਜਿਬ ਆ ਕਈ ਵਾਰੀ ਨਾ ਆਪਣੇ ਜਿਹੜੇ ਕਿਸਾਨ ਵੀਰ ਆ ਹਾਂਜੀ ਕਿਉਂਕਿ ਆਪਣੀ ਇੱਕ ਸਾਈਕੀ ਸੈੱਟ ਹੋਈ ਆ ਕਿ ਜੇ ਅਸੀਂ ਕੀਟਨਾਸ਼ਕ ਪਾਵਾਂਗੇ ਫਿਰ ਹੀ ਮਰਨਾ ਅੱਛਾ ਇਹ ਸਾਈਕੀ ਚੇਂਜ ਕਰਨ ਦੀ ਬਹੁਤ ਜ਼ਿਆਦਾ ਲੋੜ ਹੈ ਬਹੁਤ ਜ਼ਰੂਰੀ ਹੈ ਜੀ ਬਹੁਤ ਜ਼ਰੂਰੀ ਜਦੋਂ ਅਸੀਂ ਸਿਰਫ ਇਹ ਹੈ ਕਿ ਨਿਸਾਰੇ ਤੋਂ ਪਹਿਲਾਂ ਕਰਨਾ ਕੋਈ ਜੇ ਨਿਸਾਰੇ ਦੇ ਬਾਅਦ ਚ ਕੀਤਾ ਤੇ ਬੂਰ ਝੜ ਜੂ ਫਿਰ ਆਪਣੇ ਝਾੜ ਤੇ ਬਹੁਤ ਫਰਕ ਪੈਂਦਾ ਇਹ ਜ਼ਰੂਰੀ ਚੀਜ਼ ਹੈ ਜਿਹੜਾ ਡੋਰੀ ਜਾਂ ਰੱਸੀ ਫੇਰਨੀ ਆ ਉਹ ਨਿਸਾਰੇ ਤੋਂ ਪਹਿਲਾਂ ਫੇਰਨੀ ਆ ਅੱਛਾ ਔਰ ਤੁਸੀਂ 5-10% ਦੀ ਗੱਲ ਕਰਦੇ ਹੋ ਨਾ ਜਦੋਂ ਡੋਰੀ ਆਪਾਂ ਫੇਰਦੇ ਹਾਂ ਤੇ 70% ਤੱਕਰ ਇਹਨੂੰ ਠੱਲ ਪੈ ਜਾਂਦੀ ਕੰਟਰੋਲ ਹੋ ਜਾਂਦਾ ਇਹ ਨੋਟ ਕਰਨ ਵਾਲੀ ਗੱਲ ਹੈ ਜੀ 70% ਬਹੁਤ ਵਧੀਆ ਗੱਲ ਹੈ ਜੀ ਬਹੁਤ ਕਾਫੀ ਹੱਦ ਤੱਕ ਮਤਲਬ ਇੱਕ ਵਾਰੀ ਜਦੋਂ ਆਪਾਂ ਡੋਰੀ ਫੇਰਤੀ ਆ ਗਿਰ ਗਏ ਆ ਤੇ ਸਾਨੂੰ ਆਉਂਦੇ 10-15 ਦਿਨ ਤੱਕ ਕਿਸੇ ਸਪਰੇਅ ਦੀ ਲੋੜ ਨਹੀਂ ਪੈਂਦੀ ਜੀ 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 ਬਹੁਤ ਚੰਗੀ ਗੱਲ ਹੈ ਜੀ ਔਰ ਇੱਕ ਚੀਜ਼ ਇੱਥੇ ਹੋਰ ਬਹੁਤ ਜ਼ਰੂਰੀ ਹੈ ਜੀ ਜੀ ਕਿ ਕਿਉਂਕਿ ਹੁਣ ਆਪਾਂ ਗੱਲ ਕਰਦੇ ਹਾਂ ਕਿ ਲਾਹਾ ਵਧਾਉਣਾ ਆ ਤੇ ਕੀਟਨਾਸ਼ਕਾਂ ਦੀ ਵਰਤੋਂ ਜਾਂ ਉੱਲੀ ਨਾਸ਼ਕਾਂ ਦੀ ਵਰਤੋਂ ਘੱਟ ਕਿਵੇਂ ਕਰ ਸਕਦੇ ਹਾਂ ਹਾਂਜੀ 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 ਝਾੜ ਤੇ ਫਰਕ ਨਾ ਪਵੇ ਹਾਂ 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 ਸੋ ਆਮ ਤੌਰ ਤੇ ਕੀ ਆ ਕਿ ਇਸ ਵੇਲੇ ਜਿਹੜੇ ਆਪਣੇ ਕਈ ਕਿਸਾਨ ਵੀਰ ਆ ਜਿਹੜੇ ਸੂਝਵਾਨ ਆ ਉਹ ਤੇ ਭਲੀ ਭਾਤੀ ਸਾਡੀਆਂ ਹੁਣ ਪ੍ਰੋਗਰੈਸਿਵ ਫਾਰਮਿੰਗ ਚੰਗੀ ਖੇਤੀ ਜਾਂ ਸਾਡੇ ਨਾਲ ਜੁੜੇ ਹੋ ਆ ਉਹ ਤੇ ਭਲੀ ਭਾਤੀ ਜਾਣਦੇ ਆ ਇਸ ਚੀਜ਼ ਨੂੰ ਠੀਕ ਹੈ ਜੀ ਪਰ ਜਿਹੜੇ ਨਵੇਂ ਕਿਸਾਨ ਵੀਰ ਜੁੜਦੇ ਆ ਜਾਂ ਜਿਹੜੇ ਹਜੇ ਨਹੀਂ ਪੂਰੇ ਹਜੇ ਪਰਪੱਕ ਹੋਏ ਜੀ ਜੀ ਉਹਨਾਂ ਵਾਸਤੇ ਦੱਸਾਂਗਾ ਕਿ ਆਮ ਤੌਰ ਤੇ ਡੀਲਰ ਜਿਹੜੇ ਹੈਗੇ ਆ ਜੀ ਪੈਸਟੀਸਾਈਡ ਡੀਲਰ ਆ ਵਿਕਰੇਤਾ ਜਿਹੜੇ ਹੈਗੇ ਆ ਉਹ ਪਦਾਨ ਫਰਟੈਰਾ ਰੀਜੈਂਟ ਇਹੋ ਜਿਹੀਆਂ ਕੋਈ ਵੀ ਸਾਲਟ ਤੁਹਾਨੂੰ ਕਹਿੰਦੇ ਆ 20 ਦਿਨ ਤੇ ਪਾ ਦਿਓ ਓਕੇ ਉਸ ਤੋਂ ਬਾਅਦ 40 ਦਿਨ ਤੇ ਦੂਜੀ ਸਪਰੇਅ ਕਰਦੇ ਹੋ ਜਾਂ ਰਿਪੀਟ ਕਰਦੇ ਹੋ ਠੀਕ ਹੈ ਜੀ ਕਿ ਜੇ ਤੁਹਾਡੇ ਜਿਹੜੀ ਗੋਭ ਦੀ ਸੁੰਡੀ ਆ ਉਹਦਾ ਖਾਤਮਾ ਹੋ ਜਾਵੇ ਅੱਛਾ ਅੱਛਾ ਸੋ ਮੈਂ ਇਹ ਦੱਸਣਾ ਚਾਹਾਂਗਾ ਜਿਵੇਂ ਡਾਕਟਰ ਮਨਦੀਪ ਨੇ ਦੱਸਿਆ ਕਿ ਅਸੀਂ ਇਹ ਸ਼ੈਡਿਊਲ ਵਾਈਜ਼ ਨਹੀਂ ਚੱਲਣਾ ਠੀਕ ਹੈ ਜੀ 20 ਦਿਨ ਤੇ ਆਪਾਂ ਫਟੈਰਾ ਪਾ ਦਈਏ ਜਾਂ ਰੀਜੈਂਟ ਪਾ ਦਈਏ ਠੀਕ ਹੈ ਜੀ ਤੇ 40 ਦਿਨ ਤੇ ਪਦਾਨ ਪਾ ਦਈਏ ਕਿ ਹੋਰ ਪਾ ਦਈਏ ਜੀ ਜੀ ਕਿਉਂ ਕਿਉਂਕਿ ਇਹ ਅਲਾਮਤ ਆ ਜਿਹੜਾ ਕੀੜਾ ਮਕੌੜਾ ਹੈ ਇਹ ਜਦੋਂ ਆਊਗਾ ਇਹ ਆਪਾਂ ਨੂੰ ਦਿਸਦਾ ਆ ਆਰਥਿਕ ਅਗਾਰ ਅਸੀਂ ਮਿੱਥੀ ਹੋਊਗਾ ਬਿਲਕੁਲ ਜੀ ਬਿਲਕੁਲ ਸਰਵੇਖਣ ਅਸੀਂ ਕਰ ਰਹੇ ਹਾਂ ਤੇ ਜਦੋਂ ਦੋਸਤੋ ਇਹਦਾ ਹਮਲਾ ਹੋਵੇ ਜੇ ਬਾਸਮਤੀ ਆ ਤੇ 2% ਕਹਿੰਦੇ ਆ ਜੇ ਗੈਰ ਬਾਸਮਤੀ ਦੇ 5% ਕਹਿੰਦੇ ਮੀਂਹ 100 ਪਿੱਛੇ 5 ਗੁੱਬਾ ਖਰਾਬ ਹੋਣ ਠੀਕ ਹੈ ਜੀ ਫਿਰ ਹੀ ਲੋੜ ਆ ਔਰ ਮੈਂ ਇੱਕ ਤੁਹਾਨੂੰ ਜਿਹੜੀ ਸਾਂਝਾ ਕਰਾਂਗਾ ਜਾਣਕਾਰੀ ਕਿ ਪਿਛਲੇ ਅਸੀਂ 5-7 ਸਾਲਾਂ ਤੋਂ ਸਾਰੇ ਪੰਜਾਬ ਦਾ ਸਰਵੇਖਣ ਕਰਦੇ ਹਾਂ ਜੀ ਠੀਕ ਹੈ ਜੀ ਯੂਨੀਵਰਸਿਟੀ ਤੋਂ ਸਾਡੇ KVK ਸੈਂਟਰ ਦੇ ਵਿਗਿਆਨੀ ਕਰਦੇ ਆ ਸੋ ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ 2-3% ਤੋਂ ਵੱਧ ਸਾਰੇ ਪੰਜਾਬ ਦੇ ਵਿੱਚ ਹਮਲਾ ਹੀ ਹੈ ਨਹੀਂ ਅੱਛਾ ਠੀਕ ਹੈ ਜੀ ਸੋ ਦਾਣੇਦਾਰ ਕੀਟਨਾਸ਼ਕ ਤੇ ਪਾਉਣ ਦੀ ਲੋੜ ਹੀ ਨਹੀਂ ਆਪਾਂ ਓਕੇ ਸਿਰਫ ਜਿੱਥੇ ਕਿ ਕਿਤੇ ਬਹੁਤ ਜ਼ਿਆਦਾ ਹਮਲਾ ਹੋ ਜਾਵੇ ਬਾਸਮਤੀ ਵਿੱਚ ਉੱਥੇ ਤੇ ਆਪਾਂ ਨੂੰ ਲੋੜ ਹੈ ਪਾਉਣ ਦੀ ਅਦਰਵਾਈਜ਼ ਸਾਰੇ ਪੰਜਾਬ ਜਿੱਦਾਂ ਜੀਰੀ 'ਚ ਆਪਣੇ ਮੇਰੇ ਵੀਰ ਪਏ ਜਾਣ ਰਹੇ ਆ ਤੇ 2-3% ਤੋਂ ਵੱਧ ਹਮਲਾ ਹੀ ਹੈ ਨਹੀਂ ਤੇ ਉਹਦੀ ਆਰਥਿਕ ਅਗਰ 5% ਹੈ ਠੀਕ ਹੈ ਜੀ ਸੋ ਕਿਸਾਨ ਦੋਸਤੋ 20 ਦਿਨ 40 ਦਿਨ ਦਾ ਫੰਡਾ ਬਿਲਕੁਲ ਗਲਤ ਹੈ ਦਾਣੇਦਾਰ ਕੀਟਨਾਸ਼ਕ ਜਦੋਂ ਪਾਉਂਦੇ ਹੋ ਘੱਟੋ ਘੱਟ 700-800 ਤੋਂ ਮਿਨੀਮਮ ਪੈਂਦਾ ਹੈ ਤੇ ਉਹ ਸਿੱਧੇ ਸਿੱਧੇ ਤੁਹਾਡੀ ਬੱਚਤ ਹੁੰਦੀ ਹੈ ਵਾਜੀ ਡਾਕਟਰ ਸਾਹਿਬ ਕਿਉਂਕਿ ਤੁਸੀਂ ਬੜੀ ਵਧੀਆ ਚੀਜ਼ ਦੱਸ ਰਹੇ ਵੀ 70% ਤੱਕ ਉਹ ਡੋਰੀ ਦੇ ਨਾਲ ਰੱਸੀ ਦੇ ਨਾਲ ਕਾਬੂ ਉਸ ਤੇ ਸਿਰਫ ਪਲਾਸਟਿਕ ਦੀ ਨਹੀਂ ਹੋਣੀ ਚਾਹੀਦੀ ਭਗਤ ਸਿੰਘ ਜੀ ਲਾਈਵ ਨੇ ਇਹ ਯੂਟਿਊਬ 'ਤੇ ਭਗਤ ਸਿੰਘ ਜੀ ਇਹ ਡੋਰੀ ਬਾਰੇ ਥੋੜ੍ਹਾ ਹੋਰ ਵਿਸਥਾਰ ਜਾਣਨਾ ਚਾਹੁੰਦੇ ਨੇ ਇਹ ਕਿੱਡੀ ਕੁ ਹੋਣੀ ਚਾਹੀਦੀ ਹੈ ਅਤੇ ਇੱਕ ਬੰਨੇ ਤੋਂ ਦੂਜੇ ਬੰਨੇ ਜੋ ਆਪਣੇ ਵੀਰਾਂ ਨੇ ਖਿੱਚੀ ਹੈ ਜਾਂ ਉਹਦੇ ਲੈ ਕੇ ਜਾਣੀ ਹੈ ਫੋਲਡ ਕਰਕੇ ਦੋ ਫੱਤਿਆਂ ਨੂੰ ਇਕੱਠੇ ਕਰਕੇ ਤੇ ਸੁੰਡੀ ਵਿੱਚ ਕਾਰੀ ਆ ਜੀ ਡੋਰੀ ਫਿਰਨ ਦਾ ਮਤਲਬ ਇਹ ਆ ਕਿ ਜਿਹੜੇ ਪੱਤੇ ਅਸੀਂ ਖੋਲਣੇ ਆ ਹੁਣ ਬਿਲਕੁਲ ਸਹੀ ਆ ਵਾਜਿਬ ਇਹਨਾਂ ਦਾ ਸਵਾਲ ਆ ਇਹਨਾਂ ਕਿਸਾਨ ਜੀ ਦਾ ਭਾਗ ਸਿੰਘ ਜੀ ਦਾ ਕਿ ਕਿੱਡੀ ਕੁ ਲੰਬੀ ਚਾਹੀਦੀ ਆ ਸੋ ਦੋਸਤੋ ਅਸੀਂ ਕਹਿੰਦੇ 20-30 ਮੀਟਰ ਲੰਬੀ ਤੀਕਰ ਜਿਹੜੀ ਨਾਰੀਅਲ ਮੋਜੀ ਡੋਰੀ ਆ ਜਦੋਂ ਦੋਨੋਂ ਪਾਸੇ ਅਸੀਂ ਖਿੱਚ ਕੇ ਉਹਨੂੰ ਤੁਰਦੇ ਹਾਂ ਇੱਕ ਪਾਸੇ ਵੱਟਦੇ ਹਾਂ ਦੂਜੇ ਪਾਸੇ ਵਿੱਚ ਰਾਹਦੇ ਹਾਂ ਵੱਟਦੇ ਬਿਲਕੁਲ ਨਾਲ ਖਿੰਦੇ ਹੋਏ ਨਿਕਲ ਜਾਵੇ ਜੀ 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 ਜਿਹੜੇ ਪੱਤੇ ਆ ਸਾਰੇ ਸਾਰੇ ਚੰਗੀ ਤਰ੍ਹਾਂ ਖਹਿ ਕੇ ਨਿਕਲ ਜਾਣ ਔਰ ਉਦੋਂ ਹੀ ਵਾਪਸ ਆਉਣ ਤਾਂ ਜੋ ਮਤਲਬ ਲਿਫਦੀ ਜਾਵੇ ਤੇ ਲਿਫਦੀ ਆਵੇ ਜੀ ਜੀ ਜੇ ਇਸ ਤੋਂ ਵੱਧ ਲੰਬੀ ਕਰ ਲਈ ਡੋਰੀ ਆਪਾਂ ਕਈ ਵਾਰੀ ਕੀ ਹੁੰਦਾ ਅਸੀਂ 40 ਮੀਟਰ 35 ਮੀਟਰ ਕਰ ਲਈ ਉਹਦੇ ਨਾਲ ਕੀ ਆ ਜਾਂ ਇੱਕ ਪਾਸੇ ਤਗੜਾ ਬੰਦਾ ਇੱਕ ਪਾਸੇ ਮੇਰੇ ਕੋਈ ਮਾੜਾ ਬੰਦਾ ਲੱਗ ਗਿਆ ਉਹ ਖਿਚਾ ਨਹੀਂ ਹੁੰਦਾ ਡੋਰੀ 'ਚ ਡਾਕਟਰ ਸਾਹਿਬ ਮਾੜੇ ਤੁਸੀਂ ਹੈ ਨਹੀਂ ਗੇ ਜੀ ਮਤਲਬ ਦੇਖੋ ਜੀ ਹੁਣ ਤੁਹਾਡੇ ਮੁਕਾਬਲੇ ਤੇ ਮੈਂ ਮਾੜੇ ਕਹਾਂਗਾ ਜੀ ਜੀ ਚਲੋ ਤੇ ਉਹਦੇ ਕੀ ਹੁੰਦਾ ਕਿ ਜਦੋਂ ਡੋਰੀ ਨੂੰ ਤੜ ਪੱਕੀ ਨਹੀਂ ਆਈ ਤੇ ਉਹ
ਫਿਰਦੀ ਨਹੀਂ ਸਹੀ ਤਰ੍ਹਾਂ ਜੀ ਜੀ ਸੋ ਧਿਆਨ ਇਹਨਾਂ ਕੀ ਰੱਖਣਾ ਕਿ ਜਦੋਂ ਆਪਾਂ ਕੋਲ ਫੇਰਨੀ ਹੈ ਡੋਰੀ ਖਿਚਾਵਟ ਪੂਰੀ ਹੋਵੇ ਜੀ ਤੇ ਪੱਤੇ ਖੁੱਲਦੇ ਜਾਣ ਜੀ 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 ਤੇ ਜੇ ਜ਼ਿਆਦਾ ਲੰਬੀ ਕਰ ਦਾਂਗੇ ਆਪਾਂ 30 ਮੀਟਰ ਅਸੀਂ ਆਮ ਤੌਰ 'ਤੇ ਤਜਰਬਿਆਂ ਦੇਖੇ ਜੋ 30 ਮੀਟਰ ਵੱਧ ਲੰਬੀ ਹੋ ਜਾਵੇ ਜੀ ਤੇ ਉਹਦੇ 'ਚ ਖਿਚਾਵਟ ਘੱਟ ਜਾਂਦੀ ਆ ਤੇ ਪੱਤੇ ਖੁੱਲਦੇ ਨਹੀਂ ਗੇ ਵਾਹ ਜੀ ਵਾਹ ਵਾਹ ਜੀ ਵਾਹ ਵਾਹ ਜੀ ਵਾਹ ਸੋ ਭਾਗ ਸਿੰਘ ਜੀ ਕੋਸ਼ਿਸ਼ ਕਰੋ ਕਿ ਤੁਸੀਂ ਤੇ ਤੁਹਾਡਾ ਘਰ ਦਾ ਜੀ ਜਿੰਨੇ 20 ਤੋਂ 30 ਮੀਟਰ 'ਚ ਰੱਖ ਕੇ ਖਿੱਚ ਕੇ ਤੁਰੋਗੇ ਤੇ ਬਹੁਤ ਵਧੀਆ ਰਿਜ਼ਲਟ ਇਹ ਡਾਕਟਰ ਸਾਹਿਬ ਬੜੀ ਖੁਸ਼ੀ ਵਾਲੀ ਗੱਲ ਹੈ ਜੀ ਕਿਉਂਕਿ ਸਾਡੇ ਨਾਲ ਲੱਖਾਂ ਦੀ ਗਿਣਤੀ 'ਚ ਕਿਸਾਨ ਵੀਰ ਵਿਗਿਆਨੀ ਅਤੇ ਵਿਦਿਆਰਥੀ ਜਾਂ ਕਿਸਾਨ ਭੈਣਾਂ ਸਾਡੇ ਨਾਲ ਜੁੜਦੀਆਂ ਰਹਿੰਦੀਆਂ ਵੀ ਇਸ ਪ੍ਰੋਗਰਾਮ ਦੀ ਮਾਰਫਤ ਇਹ ਸਿਰਫ ਭਗਤ ਸਿੰਘ ਜੀ ਦੇ ਮਨ 'ਚ ਇਹ ਸਵਾਲ ਨਹੀਂ ਹੋ ਸਕਦਾ ਇਹੋ ਜਿਹੇ ਸੈਂਕੜੇ ਭਗਤ ਸਿੰਘ ਦੇ ਮਨ 'ਚ ਸਵਾਲ ਹੋਣ ਵੀ ਜਿਹੜਾ ਤੁਸੀਂ ਜਵਾਬ ਦੱਸੋ ਤੁਹਾਡੀ ਇਹ ਸ਼ੰਕਾ ਵੀ ਡਾਕਟਰ ਸਾਹਿਬ ਦੂਰ ਕਰਤੀ ਡਾਕਟਰ ਸਾਹਿਬ ਲੱਗਿਆ ਤੁਸੀਂ ਇਹ ਵੀ ਜ਼ਿਕਰ ਕਰਦੇ ਹੋ ਇਹ ਤੁਸੀਂ ਦੱਸਿਓ ਜ਼ਰੂਰ ਕੁਝ ਅਸਾਈਨਮੈਂਟ ਖਾਸ ਕਰਕੇ ਬਾਸਮਤੀ ਦੀ ਆਪਾਂ ਜੇ ਫਸਲ ਦੀ ਗੱਲ ਕਰੀਏ ਅਤੇ ਦੂਜੇ ਮੁਲਕਾਂ 'ਚ ਜਾਂਦੀ ਹੈ ਇਹ ਖਾਸ ਕਰ ਖਾੜੀ ਦੇ ਮੁਲਕਾਂ ਦੇ ਵਿੱਚ ਕਈ ਵਾਰ ਉੱਥੇ ਰਸਾਇਣ ਕੁਛ ਵਰਜਿਤ ਕੀਤੇ ਨੇ ਉਹੀ ਭਾਰਤ ਸਰਕਾਰ ਨੇ ਵੀ ਰਸਾਇਣ ਵਰਜਿਤ ਕੀਤੇ ਨੇ ਵੀ ਉਹਨਾਂ ਦਾ ਅਵਸ਼ੇਸ਼ ਵੀ ਉਹ ਪ੍ਰੋਡਿਊਸ ਵਿੱਚ ਰਹਿ ਜਾਂਦਾ ਉਹਨਾਂ ਬਾਰੇ ਜ਼ਿਕਰ ਜ਼ਰੂਰ ਦੱਸਿਓ ਕਰਿਓ ਜੀ ਹਾਂਜੀ ਇਹ ਇੱਕ ਬਹੁਤ ਹੀ ਉਮਦਾ ਸਵਾਲ ਹੈ ਜੀ ਜੀ ਕਿਉਂਕਿ ਜਿਹੜੀ ਆਪਣੀ ਪੰਜਾਬ ਦੀ ਬਾਸਮਤੀ ਆ ਜੀ ਆਪਣੀ ਖਪਤ ਬਹੁਤ ਘੱਟ ਹੈ ਜੀ ਜੀ ਮੈਕਸੀਮਮ ਅਸੀਂ ਐਕਸਪੋਰਟ ਕਰ ਰਹੇ ਹਾਂ ਯੂ ਐਸ ਏ ਨੂੰ ਯੂਰਪ ਨੂੰ ਅਰਬ ਦੇਸ਼ਾਂ ਨੂੰ ਅੱਛਾ ਅਸੀਂ ਬਹੁਤ ਐਕਸਪੋਰਟ ਕਰ ਰਹੇ ਹਾਂ ਠੀਕ ਹੈ ਜੀ ਆਪਣੇ ਬਾਸਮਤੀ ਦਾ ਇੱਕ ਬਹੁਤ ਅੱਛਾ ਵਕਾਰ ਆ ਉੱਥੇ ਉਹ ਲਾਈਕ ਕਰਦੇ ਆ ਚਾਹੇ ਅਮਰੀਕਾ ਵਾਲੇ ਚਾਹੇ ਅਰਬ ਵਾਲੇ ਆ ਯੂਰਪ ਵਾਲੇ ਸਾਰੇ ਸਾਡੀ ਬਾਸਮਤੀ ਲਾਈਕ ਆ ਠੀਕ ਹੈ ਜੀ ਪਰ ਇਹਦੇ ਵਿੱਚ ਥੋੜ੍ਹੀ ਜਿਹੀ ਸਾਡੀ ਸਮੱਸਿਆ ਆਈ ਆ ਜੇ 2019 'ਚ ਗੱਲ ਕਰ ਲਈਏ 20 'ਚ ਕਰ ਲਈਏ ਜਾਂ 18 ਦੇ ਵਿੱਚ ਸੀਗੀ ਜੀ ਉਹਦੇ 'ਚ ਸਾਡੀ ਇੱਕ ਸਮੱਸਿਆ ਬਹੁਤ ਆਈ ਹੈ ਜਿਹਦੇ ਕਰਕੇ ਕਿਸਾਨ ਵੀਰਾਂ ਨੂੰ ਕਾਫੀ ਧੱਕਾ ਲੱਗਿਆ ਜੀ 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 ਉਹ ਕੀ ਕਹਾਈ ਹੈ ਕਿ ਜਿਹੜੇ ਯੂਰੋਪੀਅਨ ਕੰਟਰੀਜ਼ ਆ ਅਰਬ ਕੰਟਰੀਜ਼ ਆ ਜਾਂ ਅਮਰੀਕਨ ਕੰਟਰੀਜ਼ ਆ ਇਹਨਾਂ ਨੇ ਇੱਕ ਮਿਕਦਾਰ ਮਿਣਤੀ ਆ ਜੀ ਰਹਿੰਦ ਖੂੰਹਦ ਦੀ ਰੈਜ਼ੀਡਿਊ ਦੀ ਠੀਕ ਹੈ ਜੀ ਵੀ ਉਸ ਤੋਂ ਵੱਧ ਨਹੀਂ ਪੱਧਰ ਹੋਣਾ ਚਾਹੀਦਾ ਉਹ ਕਹਿੰਦੇ ਕਿ ਵੈਸੇ ਤੇ ਲਿਸਟ ਬਹੁਤ ਲੰਬੀ ਹੈ 25 ਕੀਟਨਾਸ਼ਕ ਤੇ ਉੱਲੀ ਨਾਸ਼ਕ ਤੇ ਨਦੀ ਨਾਸ਼ਕ ਹੈ ਅੱਛਾ ਜੀ ਠੀਕ ਪਰ ਜੇ 9 ਕੀਟਨਾਸ਼ਕ ਤੇ ਉੱਲੀ ਨਾਸ਼ਕ ਹੈ ਜੀ ਉਹਨਾਂ ਦੀ ਬਹੁਤ ਜ਼ਿਆਦਾ ਸਟ੍ਰਿਕਟਨੈਸ ਹੈ ਡਾਕਟਰ ਸਾਹਿਬ ਜੇ ਉਹ ਕਹਿੰਦੇ ਆ ਜੇ ਮਾੜੀ ਜਿਹੀ ਮਿਕਦਾਰ ਇਸ ਤੋਂ ਉੱਪਰ ਹੋਈ ਉਹ ਸਾਰੀ ਸਾਰੀ ਆਪਣੀ ਖੇਪ ਜਿਹੜੀ ਇੱਕ ਅਸਾਈਨਮੈਂਟ ਉਹ ਵਾਪਸ ਆ ਜਾਂਦੀ ਹੈ ਤੁਸੀਂ ਬ੍ਰੈਂਡ ਦਾ ਨਾਂ ਨਾ ਲਿਓ ਪਰ ਉੱਲੀ ਨਾਸ਼ਕ ਹੈ ਕਿ ਨਹੀਂ ਕੰਪਾਊਂਡ ਕੀ ਆ ਉਹ ਉਹਨਾਂ ਦਾ ਤੁਸੀਂ ਜ਼ਿਕਰ ਕਰ ਦਿਓਗੇ ਤਾਂ ਥੋੜ੍ਹਾ ਹੋਰ ਵਧੀਆ ਹੋ ਜਾਏਗਾ ਜੀ ਇਹ ਬਹੁਤ ਜ਼ਰੂਰੀ ਆ ਅਤੇ ਉਸ ਤੋਂ ਪਹਿਲਾਂ ਮੈਂ ਇਹ ਜ਼ਰੂਰ ਦੱਸਾਂਗਾ ਕਿ ਕਿਸਾਨ ਦੋਸਤੋ ਕੋਈ ਵੀ ਕੀਟਨਾਸ਼ਕ ਉੱਲੀ ਨਾਸ਼ਕ ਜਿੱਦਾਂ ਡਾਕਟਰ ਮਨਦੀਪ ਨੇ ਵੀ ਦੱਸਿਆ ਕਿ ਲੋੜ ਪੈਣ 'ਤੇ ਹੀ ਵਰਤਣਾ ਹੈ ਬਿਲਕੁਲ ਜੀ ਉਸ ਦੇ ਨਾਲ ਦੂਜੀ ਗੱਲ ਇਹ ਹੈ ਕਿ ਅਖੀਰਲਾ ਜਦੋਂ ਇੱਕ ਮਹੀਨਾ ਰਹਿ ਗਿਆ ਜੀ ਉਦੋਂ ਆਪਾਂ ਕੋਈ ਵੀ ਕੀਟਨਾਸ਼ਕ ਉੱਲੀ ਨਾਸ਼ਕ ਨਹੀਂ ਵਰਤਣਾ ਠੀਕ ਹੈ ਜੀ ਜੇ ਅਖੀਰਲਾ ਮਹੀਨਾ ਨਹੀਂ ਵਰਤਾਂਗੇ ਤੁਹਾਡੀ ਰਹਿੰਦ ਖੂੰਹਦ ਦੀ ਸਮੱਸਿਆ ਆਉਂਦੀ ਹੀ ਨਹੀਂ ਔਰ ਜਿਹੜੀ ਗੱਲ ਤੁਸੀਂ ਕਰਦੇ ਹੋ ਇਹ 9 ਜਿਹੜੇ ਖੇਤੀ ਜ਼ਹਿਰਾਂ ਆ ਜਿਹੜੀਆਂ ਪ੍ਰੋਬਲਮ ਕ੍ਰੀਏਟ ਕਰਦੀਆਂ ਯੂਨੀਵਰਸਿਟੀ ਖੇਤੀਬਾੜੀ ਮਹਿਕਮਾ ਇਹੀ ਪ੍ਰੋੜਤਾ ਕਰਦਾ ਕਿ ਇਹ 9 ਦੀ ਵਰਤੋਂ ਬਿਲਕੁਲ ਨਹੀਂ ਹੋਣੀ ਚਾਹੀਦੀ ਜੀ ਇਹਨਾਂ 'ਚੋਂ 5 ਕੀਟਨਾਸ਼ਕ ਹੈ ਔਰ ਜਿਹੜੇ ਕਿ ਯੂਨੀਵਰਸਿਟੀ ਸਿਫਾਰਿਸ਼ ਨਹੀਂ ਕਰਦੀ ਪਰ ਕਿਸਾਨ ਵੀ ਕਈ ਵਾਰੀ ਡੀਲਰਾਂ ਤੋਂ ਲੈ ਕੇ ਸਪਰੇ ਕਰਦੇ ਆ ਜਿਹਦੇ ਵਿੱਚ ਦੇਖੋ ਦੇਖੀ ਜਿਹਦੇ ਵਿੱਚ ਹੈਗੀ ਹੈ ਐਸੀਫੇਟ ਨੰਬਰ 1 ਤੇ ਅੱਛਾ ਦੂਜਾ ਸਾਲਟ ਹੈਗਾ ਜੀ ਬੁਪਰੋਫੇਜ਼ਨ ਠੀਕ ਹੈ ਜੀ ਤੀਜਾ ਸਾਲਟ ਹੈਗਾ ਜੀ ਥਾਇਮੇਥੋਕਸਾਮ ਓਕੇ ਚੌਥਾ ਹੈਗਾ ਜੀ ਟ੍ਰਾਈਐਜ਼ੋਫੋਸ ਜੀ ਤੇ ਪੰਜਵਾਂ ਹੈਗਾ ਕਾਰਬੋਫੇਰ ਕਾਰਬੋਫੇਰੋਨ ਇਹ 5 ਕੀਟਨਾਸ਼ਕ ਜਿਹੜੇ ਆ ਬਿਲਕੁਲ ਵੀ ਆਪਣਾ ਬਾਸਮਤੀ ਜਾਂ ਜੀਰੀ ਇਹਦੇ ਲਾਗੇ ਨਹੀਂ ਲੈ ਕੇ ਜਾਣ ਇਹਦੀ ਸਪਰੇ ਨਹੀਂ ਕਰਨੀ ਜੇ ਆਪਾਂ ਨਹੀਂ ਇਹਨਾਂ 5 ਦੀ ਸਪਰੇ ਕਰਦੇ ਤਾਂ ਤੁਸੀਂ ਵਿਸ਼ਵਾਸ ਜਾਣਿਓ ਕਿ ਤੁਹਾਡੀ ਰਹਿੰਦ ਖੂੰਹਦ ਵਾਲੀ ਸਮੱਸਿਆ ਆਪੇ ਖਤਮ ਹੋ ਗਈ ਅੱਛਾ ਇੱਕ ਤਾਂ ਮਹੀਨਾ ਨਹੀਂ ਕੀਤੀ ਉਹ ਖਤਮ ਹੋ ਗਈ ਜੇ ਆਹ ਨਾ ਕੀਤੇ ਤਾਂ ਚਾਹੇ ਤਾਂ ਯੂਰਪ ਨੇ ਐਕਸਪੋਰਟ ਕਰਨਾ ਹੈ ਗੱਲ ਕੀ ਹੈ ਕਿ ਉਹਨਾਂ ਨੇ ਜੇ ਮਿਕਦਾਰ ਨਾ ਬਹੁਤ ਘਟਾਤੀ ਹੈ ਜਿੱਦਾਂ ਪਹਿਲਾਂ 0.5 ਸੀਗੀ ਪਾਰਟਸ ਪਰ ਮਿਲੀਅਨ ਕਿੰਨੇ ਕਿ ਮਤਲਬ ਨਾ ਮਾਤਰੀ ਜਿਹੜੀ ਕਿ ਸਾਡੇ ਬਹੁਤ ਹਾਈਲੀ ਇੰਸਟਰੂਮੈਂਟ 'ਚ ਰਹਿ ਆ ਉਹਨਾਂ 'ਚ ਆਉਂਦੀ ਹੈ ਉਹ ਹੁਣ ਘਟਾ ਕੇ 0.01 ਕਰਤੀ ਹੈ ਜੀ ਹੁਣ ਤੁਸੀਂ ਉਹ ਕਿੰਨਾ ਘਟਾਤਾ ਉਹਨਾਂ ਨੇ ਸੋ ਇਸ ਕਰਕੇ ਇਹ ਤਾਂ ਅਸੀਂ ਅਫੋਰਡ ਹੀ ਨਹੀਂ ਕਰਦੇ ਕੋਈ ਵੀ 5 ਚੋਂ ਇੱਕ ਵੀ ਕੀਟਨਾਸ਼ਕ ਡਾਕਟਰ ਸਾਹਿਬ ਜੀ ਉਹਨਾਂ ਨੇ ਘਟਾਈ ਹੈ ਇਹਦਾ ਪੱਧਰ ਘਟਾਇਆ ਇਹਦਾ ਮਤਲਬ ਮਨੁੱਖੀ ਸਰੀਰ ਦੇ ਵਿੱਚ ਉਹਦਾ ਰੈਜ਼ੀਡਿਊ ਉਹਨਾਂ ਨੇ ਵੇਖਿਆ ਹੋਣਾ ਜਿਹੜਾ ਕਈ ਬਿਮਾਰੀਆਂ ਨੂੰ ਅੱਗੋਂ ਵੀ ਹਾਂ ਪਣਪਦਾ ਵਾ ਤਾਂ ਹੀ ਉਹਨਾਂ ਨੇ ਘਟਾਈ ਇਹੀ ਕਾਰਨ ਹੋ ਸਕਦਾ ਬਿਲਕੁਲ ਜੀ ਗੱਲ ਇਹ ਦੇਖੋ ਜਿਹੜੇ ਐਡਵਾਂਸ ਕੰਟਰੀਜ਼ ਆ ਉਹ ਬਿਲਕੁਲ ਵੀ ਨਹੀਂ ਚਾਹੁੰਦੀਆਂ ਕਿ ਮਾੜੀ ਮੋਟੀ ਵੀ ਰਹਿੰਦ ਖੂੰਹਦ ਆਵੇ ਅੱਛਾ ਸੋ ਇਸ ਕਰਕੇ ਉਹ ਬਹੁਤ ਜ਼ਿਆਦਾ ਸਟ੍ਰਿਕਟ ਹੈ
ਠੀਕ ਹੈ ਜੀ ਤੇ ਉਹ ਕਿਤੇ ਹੋਰ ਬੜੇ ਤਰੀਕੇ ਆ ਜਿੱਦਾਂ ਆਪਾਂ ਡੋਰੀ ਵਾਲਾ ਦੱਸਿਆ ਇਸ ਤਰ੍ਹਾਂ ਮਿੱਤਰ ਕੀੜੇ ਆ ਉਹ ਵਰਤ ਲਓ ਜਾਂ ਸਮੇਂ ਸਿਰ ਕੀਟਨਾਸ਼ਕ ਵਰਤੇ ਜਾਣ ਜੀ ਜੀ ਇਸੇ ਤਰ੍ਹਾਂ ਚਾਰ ਉੱਲੀ ਨਾਸ਼ਕ ਆ ਜੀ ਠੀਕ ਹੈ ਜੀ ਤੇ ਉਹ ਮੈਂ ਡਾਕਟਰ ਮਨਦੀਪ ਤੁਹਾਨੂੰ ਬੜੇ ਵਧੀਆ ਵਿਸਥਾਰ ਨਾਲ ਦੱਸ ਸਕਦੇ ਹਾਂ ਉਹੀ ਉਹਨਾਂ ਕੋਲ ਉੱਥੇ ਹੀ ਆਉਣ ਲੱਗਾ ਡਾਕਟਰ ਸਾਹਿਬ ਖਾਸ ਕਰਕੇ ਬਾਸਮਤੀ ਦੇ ਜ਼ਿਕਰ ਕੇ ਜਿਵੇਂ ਰਸਾਇਣਾਂ ਦੀ ਗੱਲ ਕੀਤੀ ਬਾਸਮਤੀ ਦੇ ਵਿੱਚ ਕਿਹੜੇ ਕਿਹੜੇ ਉੱਲੀ ਨਾਸ਼ਕ ਵਰਤ ਸਕਦੇ ਆ ਤੇ ਕਿਹੜੇ ਕਿਹੜੇ ਵਰਜਿਤ ਆ ਉਹ ਦੋਵਾਂ ਦੀਆਂ ਗੱਲਾਂ ਤੁਸੀਂ ਜ਼ਰੂਰ ਸਾਂਝੀਆਂ ਕਰਨੀ ਜਿਵੇਂ ਡਾਕਟਰ ਸੂਰੀ ਨੇ ਦੱਸਿਆ ਕਿ ਬਾਸਮਤੀ ਜਿਹੜੀ ਹੈਗੀ ਆ ਸਾਡੀ ਐਕਸਪੋਰਟ ਕਮੋਡਿਟੀ ਹੈ ਬਿਲਕੁਲ ਜੀ ਅਤੇ ਪੰਜਾਬ ਅਸੀਂ ਬੜੇ ਮਾਣ ਨਾਲ ਕਹਿੰਦੇ ਹਾਂ ਵੀ ਅਸੀਂ ਬੜੀ ਹਾਈ ਕੁਆਲਿਟੀ ਜਿਹੜੀ ਬਾਸਮਤੀ ਹੈ ਹਾਂਜੀ ਉਹ ਪੈਦਾ ਕਰਦੇ ਹਾਂ ਜੀ ਪਰ ਬਾਸਮਤੀ ਦੀ ਕੁਆਲਿਟੀ ਦਾ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਵੀ ਇੱਕ ਜਿਹੜਾ ਮਾਪਦੰਡ ਹੈਗਾ ਉਹ ਉਹਦੇ 'ਚ ਜਿਹੜੀ ਰਹਿੰਦ ਖੂੰਹਦ ਹੈ ਜੀ ਉਹ ਵੀ ਉਹਦੀ ਕੁਆਲਿਟੀ ਨੂੰ ਨਿਰਧਾਰਿਤ ਕਰਦੀ ਹੈ ਠੀਕ ਹੈ ਜੀ ਸੋ ਅਸੀਂ ਨਹੀਂ ਚਾਹਵਾਂਗੇ ਕਿ ਸਾਡੇ ਬਾਸਮਤੀ ਦੇ ਵਿੱਚ ਜੀ ਕੈਮੀਕਲਸ ਦੀਆਂ ਉੱਲੀ ਨਾਸ਼ਕਾਂ ਜਾਂ ਕੀਟਨਾਸ਼ਕਾਂ ਦੀ ਰਹਿੰਦ ਖੂੰਹਦ ਆਵੇ ਜਿਸ ਕਰਕੇ ਸਾਡਾ ਜਿਹੜਾ ਐਕਸਪੋਰਟ ਦੇ ਵਿੱਚ ਸਾਨੂੰ ਜਿਹੜੀ ਨਿਰਯਾਤ ਦੇ ਵਿੱਚ ਪ੍ਰੋਬਲਮ ਆਵੇ ਠੀਕ ਹੈ ਸੋ ਪੰਜ ਕੀਟਨਾਸ਼ਕਾਂ ਦੇ ਨਾਲ ਚਾਰ ਜਿਹੜੇ ਹੈਗੇ ਆ ਉੱਲੀ ਨਾਸ਼ਕ ਉਹ ਵੀ ਪੰਜਾਬ ਸਰਕਾਰ ਨੇ ਬੈਨ ਕੀਤੇ ਆ ਸੋ ਉਹਨਾਂ ਦੇ ਵਿੱਚ ਕਾਰਮੈਂਟਾਜ਼ਿਮ ਆਉਂਦੀ ਹੈ ਅੱਛਾ ਜੀ ਟ੍ਰੋਪਿਕੋਨਾਜ਼ੋਲ ਹੈ ਓਕੇ ਇੱਕ ਥਾਇਓਫੈਨੇਟ ਮਿਥਾਈਲ ਹੈ ਤੇ ਚੌਥੀ ਜਿਹੜੀ ਆ ਉਹ ਟ੍ਰਾਈਸਾਈਕਲਾਜ਼ੋਲ ਅੱਛਾ ਠੀਕ ਹੈ ਸੋ ਇਹ ਚਾਰ ਆਉਂਦੇ ਆ ਤੇ ਬਾਕੀ ਜਿਹੜੇ ਸਪਰੇਅ ਅਸੀਂ ਕਰ ਸਕਦੇ ਹਾਂ ਬਾਸਮਤੀ ਲਈ ਉਹ PAU ਦੀਆਂ ਸਿਫਾਰਿਸ਼ਾਂ ਦੇ ਹਿਸਾਬ ਨਾਲ ਹੀ ਸਾਨੂੰ ਕਰਨੇ ਆ ਪਲੱਸ ਜਿਹੜੀਆਂ ਪੰਜਾਬ ਸਰਕਾਰ ਦੀਆਂ ਸਮੇਂ ਤੋਂ ਸਮੇਂ ਸਿਰ ਜਿਹੜੀਆਂ ਸਾਨੂੰ ਹਦਾਇਤਾਂ ਆਉਂਦੀਆਂ ਉਹਨਾਂ ਦੀ ਸਾਨੂੰ ਜਿਹੜੀ ਇਨ ਬਿਨ ਜਿਹੜੀ ਪਾਲਣਾ ਉਹ ਕਰਨੀ ਚਾਹੀਦੀ ਹੈ ਸੋ ਇੱਕ ਬੜਾ ਜਿਹੜਾ ਇੰਪੋਰਟੈਂਟ ਪੁਆਇੰਟ ਡਾਕਟਰ ਸਾਹਿਬ ਨੇ ਦੱਸਿਆ ਮੈਂ ਇਹਨੂੰ ਰਿਪੀਟ ਜ਼ਰੂਰ ਕਰੂੰਗਾ ਵੀ ਜਿਹੜੀ ਅਖੀਰਲੀ ਸਪਰੇਅ ਹੈ ਬਿਲਕੁਲ ਜੀ ਅਖੀਰਲਾ ਮਹੀਨਾ ਵੱਢਣ ਤੱਕ ਅਸੀਂ ਸਪਰੇਅ ਬਿਲਕੁਲ ਨਹੀਂ ਕਰ ਰਹੇ ਅੱਛਾ ਠੀਕ ਹੈ ਅੱਖਾਂ ਬੰਦ ਕਰ ਲਓ ਕੋਈ ਬਿਮਾਰੀ ਨਹੀਂ ਹੈ ਤੇ ਕੋਈ ਕੀੜਾ ਨਹੀਂ ਹੈਗਾ ਠੀਕ ਹੈ ਡਾਕਟਰ ਮਨਦੀਪ ਹੁੰਜਾ ਨੇ ਡਾਕਟਰ ਕਮਲਦੀਪ ਸੂਰੀ ਹੁਣਾਂ ਨੇ ਨਿਕਲ ਗੱਲ ਇਹ ਹੁੰਦੀ ਹੈ ਜਿਹੜੀਆਂ ਸਾਰੀਆਂ ਸਿਫਾਰਿਸ਼ਾਂ ਇਸ ਛੋਟੇ ਛੋਟੇ ਕਿਤਾਬ 'ਚ ਇਹ 5 ਰੁਪਈਆਂ ਤੋਂ ਲੈ ਕੇ ਤੁਹਾਡੇ ਕੋਲ 100 ਰੁਪਈਏ 150 ਰੁਪਈਏ ਤੱਕ ਵੱਧ ਤੋਂ ਵੱਧ ਇਹ ਮੁੱਲ 'ਚ ਮਿਲ ਸਕਦੀ ਹੈ ਵੱਧ ਤੋਂ ਵੱਧ ਇਹਨਾਂ ਕਿਤਾਬਚਿਆਂ ਦੇ ਨਾਲ ਆਪਣੀ ਸਾਂਝ ਬਣਾਓ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਸਾਰੀ ਜਿਹੜੀ ਵਿਗਿਆਨ ਦਾ ਨਿਚੋੜ ਹੈ ਜੋ ਤਜਰਬੇ ਤੋਂ ਬਾਅਦ ਨਿਚੋੜ ਕੱਢਿਆ ਉਹ ਸਾਰਾ ਇਹਨਾਂ ਕਿਤਾਬਚਿਆਂ ਦੇ ਵਿੱਚ ਦਰਜ ਕੀਤਾ ਜਾਂਦਾ ਵਾ ਡਾਕਟਰ ਮਨਦੀਪ ਅਸੀਂ ਜਾਂਦੇ ਹੋਏ ਤੁਹਾਡੇ ਕੋਲ ਫਿਰ ਇੱਕ ਸਵਾਲ ਵੀ ਕਰਨਾ ਵਾ ਸਾਡੇ ਸਾਥੀ ਦਾ ਆਇਆ ਵਾ ਉਹ ਪੁੱਛਦੇ ਨੇ ਕਈ ਵਾਰ ਮੁੰਜਰ ਸੁੱਕ ਜਾਂਦੀ ਹੈ ਫਿਰ ਦਾਣਾ ਵੀ ਨਹੀਂ ਬਣਦਾ ਕਾਰਨ ਕੀ ਹੋ ਸਕਦਾ ਵਾ ਹਾਂਜੀ ਜਿਹੜੀ ਮੁੰਜਰ ਸੁੱਕਦੀ ਹੈ ਜੇ ਤਾਂ ਆਪਾਂ ਬਾਸਮਤੀ ਦੀ ਗੱਲ ਕਰੀਏ ਜੀ ਸੋ ਉਹਦੇ 'ਚ ਜਿਵੇਂ ਮੈਂ ਅੱਗੇ ਵੀ ਦੱਸਿਆ ਕਿ ਜਿਹੜਾ ਝੰਡਾ ਰੋਗ ਹੈ ਝੰਡਾ ਰੋਗ ਆ ਜਾਂਦਾ ਅਤੇ ਉਹਦੇ ਨਾਲ ਕੀ ਹੁੰਦਾ ਕਿ ਪਹਿਲਾਂ ਤਾਂ ਬੂਟਾ ਜਿਹੜਾ ਹੈਗਾ ਉਹ ਲੰਬਾ ਹੋ ਜਾਂਦਾ ਉਹ ਤੋਂ ਬਾਅਦ 'ਚ ਜਦੋਂ ਉਹਨੂੰ ਮੁੰਜਰਾਂ ਪੈਣੀਆਂ ਹੁੰਦੀਆਂ ਅਤੇ ਉਹ ਮੁੰਜਰ ਜਿਹੜੀ ਹੈਗੀ ਆ ਉਹ ਚਿੱਟੇ ਰੰਗ ਦੀ ਨਿਕਲਦੀ ਆ ਅਤੇ ਉਹਦੇ 'ਚੋਂ ਕੋਈ ਦਾਣਾ ਨਹੀਂ ਹੁੰਦਾ ਉਹਦੇ ਵਿੱਚ ਇੱਕ ਤਾਂ ਇਹ ਹੈ ਇਹਦੇ ਲਈ ਆਪਾਂ ਕੋਈ ਸਪਰੇਅ ਨਹੀਂ ਕਰਨਾ ਜਿਵੇਂ ਮੈਂ ਅੱਗੇ ਦੱਸਿਆ ਕਿ ਉਹਦੇ ਲਈ ਸਿਰਫ ਆਪਾਂ ਜਿਹੜੀ ਹੈਗੀ ਆ ਬੀਜ ਦੀ ਸੋਧ ਕਰਨੀ ਆ ਨੰਬਰ 2 'ਤੇ ਇੱਕ ਹੋਰ ਆਪਣਾ ਬਾਸਮਤੀ 'ਤੇ ਰੋਗ ਆਉਂਦਾ ਜਿਹਨੂੰ ਆਪਾਂ ਕਹਿੰਦੇ ਹਾਂ ਨੈੱਕ ਬਲਾਸਟ ਉਹਦੇ ਨਾਲ ਕੀ ਹੁੰਦਾ ਕਿ ਘੰਡੀ ਦੇ ਉੱਤੇ ਕਾਲੇ ਰੰਗ ਦੇ ਧੱਬਾ ਪੈ ਜਾਂਦਾ ਅਤੇ ਉੱਥੋਂ ਗਲ ਜਾਂਦੀ ਆ ਬੇਸਿਕਲੀ ਜਿਹੜੀ ਉਹਦੀ ਘੰਡੀ ਹੁੰਦੀ ਆ ਉਹਦੇ ਨਾਲ ਕੀ ਹੁੰਦਾ ਮੁੰਜਰ ਸੁੱਕ ਜਾਂਦੀ ਹੈ ਉੱਪਰੋਂ ਅਤੇ ਉਹ ਅਲਟੀਮੇਟਲੀ ਕੀ ਹੁੰਦਾ ਉਹ ਸੁੱਕ ਕੇ ਡਿੱਗ ਪੈਂਦੀ ਹੈ ਸੋ ਉਹਦੇ ਲਈ ਜਿਹੜੀ ਸਪਰੇਅ ਆ ਉਹ ਅਸੀਂ ਸਿਫਾਰਿਸ਼ ਕਰਦੇ ਹਾਂ ਐਮੀਸਟਾਰ ਟੌਪ ਦੀ ਪਰ ਉਹਦੀ ਸਪਰੇਅ ਦਾ ਜਿਹੜਾ ਟਾਈਮ ਹੈ ਉਹ ਆਪਾਂ ਰੱਖਣਾ ਜਦੋਂ ਨਸਾਰੇ ਵੇਲੇ ਜਦੋਂ 5% ਨਿਸਰਿਆ ਹੋਵੇ ਉਸ ਤੋਂ ਬਾਅਦ 'ਚ ਆਪਾਂ ਉਹਦੀ ਕੋਈ ਵੀ ਜਿਹੜੀ ਸਪਰੇਅ ਆ ਉਹ ਨਹੀਂ ਕਰਨੀ ਕਿਉਂਕਿ ਉਹਦੇ ਨਾਲ ਫਿਰ ਉਹ ਇਹ ਹੋ ਸਕਦਾ ਵੀ ਉਹਦੇ 'ਚ ਰਹਿੰਦ ਖੂੰਹਦ ਆ ਜਾਵੇ ਅਤੇ ਤੀਜੀ ਜਿਹੜੀ ਮੁੰਜਰ ਸੁੱਕਦੀ ਹੈ ਜਿਹਦਾ ਤੁਹਾਡਾ ਪੂਰੇ ਦਾ ਪੂਰਾ ਟਿੱਲਰ ਜਿਹੜਾ ਹੈਗਾ ਉਹ ਬਾਹਰ ਨਿਕਲ ਆਉਂਦਾ ਅਤੇ ਉਹ ਗੋਭ ਦੀ ਸੁੰਡੀ ਕਰਕੇ ਜਿਹੜਾ ਹੈਗਾ ਉਹ ਹੋ ਸਕਦਾ ਸੋ ਇਹ 2-3 ਕਾਰਨ ਆ ਮੁੰਜਰ ਸੁੱਕਣ ਦੇ ਸੋ ਆਪਾਂ ਨੂੰ ਉਸ ਹਿਸਾਬ ਨਾਲ ਹੀ ਉਹਦਾ ਜਿਹੜਾ ਹੈਗਾ ਉਹ ਕੰਟਰੋਲ ਜਿਹੜਾ ਕਰਨਾ ਚਾਹੀਦਾ ਜੀ ਡਾਕਟਰ ਮਨਦੀਪ ਬਾਬਾ ਤੁਹਾਡਾ ਧੰਨਵਾਦ ਮੈਂ ਵੀਰੋ ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਤੁਹਾਡੇ ਵਿਸ਼ਵਾਸ ਦੇ ਵਿੱਚ ਵੀ ਕੋਈ ਕਿਸੇ ਤਰ੍ਹਾਂ ਦਾ ਵਿਘਨ ਪਵੇ ਸਾਡਾ ਫੇਸਬੁੱਕ ਦਾ ਨੈੱਟ ਜਿਹੜਾ ਸੀਗਾ ਉਹ 5-7 ਮਿੰਟ ਲਈ ਹੋ ਸਕਦਾ ਵੀ ਹਾਂ ਟੁੱਟ ਗਿਆ ਹੋਵੇ ਪਿੱਛੋਂ ਕੋਈ ਤਕਨੀਕੀ ਫੋਲਟ ਕਰਕੇ ਪਰ ਯੂਟਿਊਬ 'ਤੇ ਲਗਾਤਾਰ ਚੱਲਦਾ ਰਿਹਾ ਵਾ ਅਤੇ ਉਹ ਜਿਹੜੇ 5 ਮਿੰਟ ਸੀਗੇ ਉਹਦੇ ਵਿੱਚ ਡਾਕਟਰ ਸੂਰੀ ਨੇ ਇੱਕ ਗਰਮ ਦਵਾਈ ਅਤੇ ਠੰਡੀ ਦਵਾਈ ਉਹਦੀ ਗੱਲਬਾਤ ਕੀਤੀ ਸੀ ਜਿਹੜੀ ਬੜੀ ਦਿਲਚਸਪ ਲੱਗੀ ਸੀਗੀ ਉਹ ਮੈਂ ਡਾਕਟਰ ਸਾਹਿਬ ਨੂੰ ਇੱਕ ਵਾਰੀ ਫਿਰ ਬੇਨਤੀ ਕਰਾਂ ਡਾਕਟਰ ਸਾਹਿਬ ਤੁਸੀਂ ਦੁਬਾਰਾ ਉਹ ਸਾਡੇ ਪਾਠਕਾਂ ਨਾਲ ਸਾਂਝੀ ਜ਼ਰੂਰ ਕਰਿਓ ਜੀ ਹਾਂ ਅਸੀਂ ਜਿੱਦਾਂ ਮੈਂ ਗੱਲ ਕਰ ਰਿਹਾ ਸੀਗਾ ਵਿੱਚੋਂ ਜਿਹੜਾ ਰਹਿ ਗਏ ਦਰਸ਼ਕ ਨੂੰ ਨਹੀਂ ਪਤਾ ਲੱਗਿਆ ਕਿ ਆਮ ਤੌਰ 'ਤੇ ਜਿਹੜੇ ਡੀਲਰ ਆ ਜੀ ਇਹ ਇੱਕ ਆਪਣੇ ਕੀਟਨਾਸ਼ਕ ਖੇਤੀ ਜਿਹੜਾ ਵੇਚਣ ਵਾਸਤੇ ਬੜੇ ਹੱਥਕੰਡੇ ਅਪਣਾਉਂਦੇ ਆ ਜੀ
और सब तो ज़्यादा जो कॉमन है वो ये आ कि जो डीलर के कोल किसान भी लैन जाते हैं जी तो उन्होंने कहते एक ठंडी दवाई तो एक गर्म दवाई है जी दो दवाइया चुकाते हैं तुहानू पत्ता लपेट या गोब की सुंडी बस सो गल ये कि जिहड़ी भी 100 ml की या 50 ml दवाई दें पाने वास्ते जी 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 उन्होंने गर्म दवाई कह के देंगे तो वह जी सिंथेटिक पायरथ्रैड जिवें कि दसिया कि साइपरमैथ्रिन डेल्टा मैथ्रिन या तो लैमडा सेलोथ्रिन या बाइफेंथ्रिन जी जी ये अलामत आ जो ये करते मिठास और अमाइनो एसिड बूटे के अंदर बढ़ जाते हैं जी जी उहदे नाल की है कि जिहड़ा अगे बूटा रस चूसदा सी वह वध चूसदा ठीक है जी जिस तरह आपां गल कीती सी दोस्तों कि जिन्हें भी काला तेल है या चिट्टा तेल है ये सारे मोढ़ा च लैंदे आ ठीक है जी ये लगातार रस चूसदे आ जदों मिठास वध गई ते रस ज़्यादा चूसदे आ ठीक है जी उस तो बाद बच्चे जिदा अगे गल कीती सी जे अगे 30-40 बच्चे देण डे सीगे एक मादा हुण 60-70 बच्चे देण लग पए अगे 25-30 दिन लै रहे सी समा पूरा करन वास्ते हुण 17-18 दिन च ही अपनी लाइफ साइकिल पूरी कर कहण दा भाव यह है कि किथे ते इह 15 दिन ही जा के उन्ना नुकसान कर रहे सी हुण हफ्ते बाद ही उन्ना नुकसान करन लग पए और जे आपां इक हफ्ता विच नहीं गेड़ा मारिया किसान दोस्तों फिर असीं कहिंदे हवा फिर गई जी उत्थे ओह हवा नहीं फिर गई दोस्तों इह तुहाडा कीड़ा जिहा थले जिहा नुकसान कर रिहा आ इहने तुहाडे तौड़ियां सुकाउणा शुरू करता जी सो इह अलामत आ जिहड़ी कि असीं आप मुल खरीदी मुल क्यों खरीदी है क्योंकि आपां सिंथेटिक पैथड पाया जे आपां लोड़ पैंदी आ काले तेले वास्ते तां दोस्तों जिदां दस्सिया जी पहलो ऑर्डर ड्राइंग एंड वेटिंग मतलब पानी एक बार कढ़ दिओ जदों जीर जाए फिर लाओ जे फिर भी लोड़ पैंदी आ ते पैक्सालोन है चैस है ओशीन है या एकालक्स इन्हां चों कोई भी कीटनाशक तुसीं स्प्रे कर दिओ गोल नोजल 100 लीटर पानी और कोशिश करो जिन्ना भी नोजल नीवी हो के कर सके जी ओह सो इतें एक चीज़ होर सी इतने किसान वीर का एक सवाल से मैं भुल गया डॉक्टर मनदीप ने हमने जवाब दिता सी कि जी मुंजर सुकी है हाँ जी बहुत वधिया डॉक्टर साहब ने दसिया कि जो फुट रोट की है हाँ जी उहदे करके हो गई है या करंटी रोग करके हो गई है या डॉक्टर साहब ने कहा तने के गड़ुए करके हो गई जी सो इतने जी देखो जिहड़े आप जो मार्केट जाने ना किसान दोस्तों एक यूनिवर्सिटी एक अहिजी संस्था है पंजाब खेतीबाड़ी यूनिवर्सिटी जिते अं जुड़े हो साडा नरोल काम है कि तुहाडी सेवा करना तुहानू सलाह देनी इस तरह खेतीबाड़ी विभाग के जिहड़े अफसर साहबान है उन्होंने को जाओगे या के वी के या अपने यूनिवर्सिटी के एफ ए एस सी सेंटर जी वो सारे तुहानू दोगे नेक सलाह क्यों क्योंकि सानू सरकार तो तनखा मिलती है तो असीं तुहाडी सेवा वास्ते असीं इत्थे बैठे हो पर इसे उल्ट जो तुसीं जाने डीलर कोले जी उन्हां दा काम सिर्फ तो सिर्फ अपना मुनाफा हुंदा बिल्कुल सो जिहड़ी तुसीं गल कीती सी उह सुकण दी उहदे वास्ते कई बार जिमीदारां नूं बहुत ज़्यादा एक्सप्लाइटेशन हुंदी है ਉਹਦੇ ਵਾਸਤੇ ਕਈ ਵਾਰੀ ਤੇ ਇਹ ਸਪਰੇਅ ਕਰਾਉਂਦੇ ਆ ਤਣੇ ਦੇ ਗਣੂਏ ਦੀ ਜਾਂ ਈਵਨ ਦਾਣੇਦਾਰ ਦਵਾਈ ਵੀ ਪਵਾ ਦਿੰਦੇ ਆ ਦਾਣੇਦਾਰ ਕੀਟਨਾਸ਼ਕ ਵੀ ਪਾਉਂਦੇ ਆ ਇੱਥੇ ਦੱਸਾਂਗੇ ਜੇ ਡਾਕਟਰ ਮਨਦੀਪ ਨੇ ਦੱਸਿਆ ਜੇ ਦੋਸਤੋ ਤੁਹਾਡੀ ਉੱਲੀ ਆ ਜਿਹਨੂੰ ਆਪਾਂ ਝੰਡਾ ਰੋਗ ਕਹਿੰਦੇ ਹਾਂ ਉਹਦਾ ਇਲਾਜ ਹੀ ਕੋਈ ਨਹੀਂ ਸਵਾਇ ਸੀ ਟ੍ਰੀਟਮੈਂਟ ਤੋਂ 200 ਦੀ ਇਲਾਜ ਹੈ ਉਹਦਾ ਜੇ ਤੁਸੀਂ ਪਦਾਨ ਪਾ ਰਹੇ ਹੋ या कोई भी स्प्रे करती कलोरो करती है कोई भी जी उन्हें तुम देती दोस्तों ने असर नहीं करना क्यों ये निशानी ये है कि जे तुम सिट्टा फड़के जो सुका है ना चिट्टा है उन्होंने फड़के खिंचो जे कला सिट्टा ही खिंच के बाहर आ जाता फिर तुहाडी वह कोई कीटनाशक काम कर सकती है जे पहलो पई होंगी हूँ नहीं असर जो देखो मुंजर ही चिट्टी होगी दंड नहीं बने उस तो बाद गांह की लेना आप है ही कुछ नहीं सो कोई कीटनाशक नहीं वरतना जी पर जो कीटनाशक पाते कीटनाशक ने असर नहीं करना क्योंकि जे थोड़ा झंडा रोग गया वह बूझा चो सुखदा थोड़ा जी बिल्कुल जी जे घरंटी रोग गया थोड़ी कली थले काला धब्बा नजर आऊगा सो इस करके एक्सप्लाइटेशन तो बचो इस करके जो डॉक्टर शर्मा जी ने कहा अपने किताब से ये बड़ी विस्तार दिता है तुहाडे कोल चंगी खेती या प्रोग्रेसिव फार्मिंग चंगी खेती ए जी आदि हर महीने के असी जो जून महीने के जून च दसागे जुलाई वाले जुलाई ज हर महीने खेती के बारे खेती रुझेवें जी उन्होंने मकसद ये है दोस्तों कि असी जो सर्वे करते हैं रोज़ फिरते हैं खेतों च असी दसते हैं तुहानू कि आह चीज़ की अलामत है ये हो सकता तुहाडे आ जाए जरूरी नहीं तुहाडे भी खेत च होवे हो सकता आ जाए जे यही लक्षण तुहाडे नगर हैगे आ फिर उहदा भी योग उपराला किया जाए जी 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 बड़ी दिलचस्प गल्लां तुसीं साडे नाल सांझियां साडे पाठकां दे नाल डॉक्टर कमलदीप सूरी सीनियर विज्ञानी साडे कीट विज्ञान विभाग तों डॉक्टर मनदीप पुंजन जी पौधा रोग विभाग तों ने डॉक्टर साहब बहुत बहुत शुक्रिया तुहाडा बहुत बहुत धन्यवाद जी।